ਸ੍ਰੀਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਅੱਜ ਇੱਕ ਹੋਰ ਵੀਡੀਓ ਦੇ ਵਿੱਚ ਅਤੇ ਸਭ ਤੋਂ ਪਹਿਲਾਂ ਉਹਨਾਂ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀਆਂ ਪਿਛਲੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਅਤੇ ਜਿਹੜੇ ਵੀਰ ਹਲੇ ਚੈਨਲ ਦੇ ਨਾਲ ਨਵੇਂ ਜੁੜੇ ਆ ਉਹਨਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅੱਜ ਮੈਂ ਹੈਗਾ ਜੀ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਗਦਲੀ ਉਹ ਮਹਾਨ ਸ਼ਹੀਦ ਯੋਧੇ ਦਾ ਪਿੰਡ ਆ ਜਿਨ੍ਹਾਂ ਨੇ ਸਿੱਖ ਕੌਮ ਦੀ ਲੱਥੀ ਹੋਈ ਪੱਗ ਪੂਨੇ ਦੇ ਵਿੱਚ ਜਾ ਕੇ ਜਨਰਲ ਬੈਦਿਆਂ ਨੂੰ ਸੋਧ ਕੇ ਸਿੱਖ ਕੌਮ ਦੇ ਸਿਰ ਦੇ ਉੱਪਰ ਦੁਬਾਰਾ ਰੱਖੀ ਸੀ। ਗਦਲੀ ਪਿੰਡ ਹੈਗਾ ਜੀ ਮਹਾਨ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਜੀ ਦਾ ਪਿੰਡ ਅਤੇ ਅੱਜ ਤੁਹਾਨੂੰ ਉਹਨਾਂ ਦੇ ਪਿੰਡ ਦੇ ਉਹਨਾਂ ਦੇ ਜੱਦੀ ਘਰ ਦੇ ਦਰਸ਼ਨ ਕਰਾਉਂਦੇ ਹਾਂ ਅਤੇ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ। एक बेनती है जी जिन्होंने वीडियो देखनी स्टार्ट कर ली है वीडियो नू एंड तक जरूर देखते रहो। तो पिंड दे जदों एंटर हुंदे ही सार पिंड वासियां ने इत्थे एक लंगर चलाया होया जिहड़ा कि डेली कहिंदे 12 महीने ही इह लंगर चलता है जी। ये तुसीं गेट देख सकते हैं भाई हरजिंदर सिंह जिंदे दी याद दे विच बनिया होया। ये जिहड़े दोनों साइडां ते डिजिटल बोर्ड लगे हुए आ इन्हां दी सेवा दीप सिद्धू टीम ब्रदर वालों कराई हुई आ ते रात नूं इह कहिंदे बोर्ड बहुत सोहणे लगदे आ जदों इहनां च लाइटां जागदियां ते गेट दी सांभ संभाल भी प्रोपर आ क्योंकि बहुत पिंडां च आपां गेट देखदे आ गेट बन जांदे आ उत्थे पोस्टर लोकी वी अपनी एडवरटाइजमेंट ला जांदे आ वागुण पोस्टर ला जांदे आ जां फिर गेट ते कदे पेंट ही नहीं हुंदा। ये जी सामने मेन रोड तो थोड़ा ही दूर आ पिंड ते आपां बस हुण पिंड पहुंचण वाले ही आ। एक चीज देखिए पिंड की जिहड़ी हले भी फिरनी आ जिदा बाकी पिंडां दे विच आम तौर ते इंटरलॉक दीआं टाइलां लगियां हुईआं पर इस पिंड दे विच हले भी इट्टां वालीआं गलियां ही आ चारे पासे। ਇਹ ਬਾਪੂ ਜੀ ਤੋਂ ਪੁੱਛ ਲੈਣੇ ਆ ਇੱਕ ਵਾਰੀ ਉਹਦੇ ਘਰ ਤੇ ਕੋਈ ਨਹੀਂ ਹੋਣਾ ਉਹਨੇ ਕੋਈ ਗੱਲ ਨਹੀਂ ਬਾਬਾ ਜੀ ਦੱਸ ਨਹੀਂ ਆਇਆ ਕਰਨਾ ਇਹੀ ਘਰ ਦੇ ਜੀ। ਅੱਛਾ ਅੱਛਾ ਹਾਂਜੀ ਆ ਜਿਹੜੀ ਗਲੀ ਹੈ ਨਾ ਹਾਂਜੀ ਯਾਰ ਜਿਹੜਾ ਜਾਣ ਡਿਆ ਇਸੇ ਹੱਥੀ ਜਾਣਾ ਮੈਂ ਸਿੱਧਾ ਹੀ ਠੀਕ ਹੈ ਜੀ ਤੇ ਉੱਥੋਂ ਗਾੜੀ ਆ ਜਾਣਾ ਪੁਲ ਅੱਛਾ ਜੀ ਉਹ ਰੋਈ ਵਾਲਾ ਉਹ ਸਾਹਮਣੇ ਜਿਹੜਾ ਅੱਛਾ ਜੀ ਉਹਦੇ ਨਾਲ ਹੀ ਐਂ ਹੀ ਮੁੜਨਾ ਫੇਰ ਇੱਟਾਂ ਵਾਲੀ ਸੜਕ ਤੇ ਠੀਕ ਹੈ ਜੀ ਸਾਹਮਣੇ ਉਹਨਾਂ ਦੀਆਂ ਫੋਟੋਆਂ ਲੱਗੀਆਂ ठीक है जी ठीक है। अच्छा उदा इत्थे कोई नहीं रहिंदा उहनां दे परिवार च ठीक है जी ठीक है बापू जी ओहदे नां दा लंगर जांदा किथे जी गेट जेहड़े ओहदी यादगार बनाई आ ना अच्छा जी अच्छा अज वी चलदा मतलब 24 घंटे चलदा ठीक है जी ठीक है चल बापू जी अज फिर लंगर उत्थे ही चलूगा साडा उत्थे ही चलूगा ते हां हां सही आ जाओ तुसीं उत्थे ਤੇ ਇਹ ਵੀ ਤੁਸੀਂ ਦੇਖ ਲਓ ਪਿੰਡ ਦੇ ਉੱਪਰ ਵਾਲੀ ਫਿਰਨੀ ਜਿਹੜੀ ਇਹ ਸਾਰੀ ਇੱਟਾਂ ਦੀ ਹੀ ਹਾਲੇ ਤੇ ਇੱਧਰ ਢੇਰ ਢੂਰ ਤੇ ਇੱਧਰ ਆ ਪਤਾ ਨਹੀਂ ਖੇਤ ਦੇ ਵਿੱਚ ਪਾਣੀ ਖੜਾ ਹੋਇਆ ਪਤਾ ਨਹੀਂ ਇਹ ਟੋਭਾ ਆ ਪਤਾ ਨਹੀਂ ਇਹ ਕੀ ਆ ਵੀ ਪਿੰਡ ਦੇ ਵਿੱਚ ਜੇ ਆਪਾਂ ਕਹੀਏ ਤਰੱਕੀ ਪੱਖੋਂ ਪਿੰਡ ਬਾਕੀਆਂ ਪਿੰਡਾਂ ਨਾਲੋਂ ਥੋੜ੍ਹਾ ਜਿਹਾ ਹਾਲੇ ਹੌਲਾ ਲੱਗਦਾ ਅਤੇ ਭਾਈ ਹਰਜਿੰਦਰ ਸਿੰਘ ਜਿੰਦੇ ਦਾ ਤਾਂ ਆਪ ਸਾਰਿਆਂ ਨੂੰ ਪਤਾ ਹੀ ਆ ਜਿਨ੍ਹਾਂ ਨੇ ਪੂਨੇ ਦੇ ਵਿੱਚ ਜਨਰਲ ਬੈਦਿਆਂ ਨੂੰ ਸੋਧਿਆ ਸੀਗਾ ਅਤੇ ਇੱਕ ਭਾਈ ਹਰਜਿੰਦਰ ਸਿੰਘ ਜਿੰਦੇ ਨੇ ਏਸ਼ੀਆ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਡਾਕਾ ਵੱਜਾ ਸੀ ਉਹ ਭਾਈ ਹਰਜਿੰਦਰ ਸਿੰਘ ਜਿੰਦੇ ਦਾ ਨਾਂ ਵੱਜਦਾ ਸੀ। ਜਿਹੜੇ ਇੱਦਾਂ ਦੇ ਸਿੰਘ ਆ ਜਿਹੜੇ ਚੜ੍ਹਦੀ ਕਲਾ ਵਾਲੇ ਸਿੰਘ ਆ ਇਹਨਾਂ ਦੇ ਕਾਰਨਾਮੇ ਹੀ ਸੁਣ ਕੇ ਜਦੋਂ ਲੂੰਗੰਡੇ ਜਿਹੇ ਖੜ੍ਹੇ ਹੋ ਜਾਂਦੇ ਆ ਵੀ ਬਾਈ ਕਿੱਦਾਂ ਉਸ ਟਾਈਮ ਦੇ ਵਿੱਚ ਕਿੱਦਾਂ ਉਹਨਾਂ ਨੇ ਸਟਰਗਲ ਕੀਤਾ ਹੋਊਗਾ ਜਾਂ ਕਿੱਦਾਂ ਐਡੇ ਵੱਡੇ ਵੱਡੇ ਕੰਮ ਕੀਤੇ ਹੋਊਗੇ ਹੈ ਨਾ। ਹੁਣ ਜਿਹੜਾ ਪੂਨੇ ਜਾ ਕੇ ਵੀ ਜਨਰਲ ਵੈਦਿਆਂ ਨੂੰ ਸੋਧਣਾ ਉਹ ਵੀ ਬਹੁਤ ਵੱਡਾ ਕੰਮ ਆ।
आया जी घर। ते बापू ने तो बाहर सानू कहा ही पुत्ते घर कोई होना नहीं, इत्थे गेट खुला आ, गड्डी आपां अंदर ही लै चलदे आ, देखदे आ शायद इत्थे कोई होवे जां सफाई सफूई करन वाला कोई आया होना, गड्डी खड़ी आ। एक मिनट लई मैं कैमरा बंद किया सी ते मैं पता किया अंदर कौन आ। अंदर एक तां टीम दीप सिद्धू ब्रदर्स वालों वो जिहड़ी सेवा चलती पई है इत्थे, उन्हां दे जिहड़े मेन जिहड़े सेवादार आ वह आ इत्थे। ते अज असीं खुशकिस्मत आ भाई हरजिंदर सिंह जिंदे दे वीर जी ते उन्हां दे भैण जी भी घर आए हुए आ, ते तुहाडी उन्हां नाल भी अज गलबात कराउने आ। ते देख लो तुसीं हिसाब ला लो आ जिहड़ा घर आ इत्थे हुण पार्क बणदी पई आ, ये टीम दीप सिद्धू ब्रदर वालों ये पार्क की सेवा की गई है, जहाँ इंटरलॉक लाए हुए पुराना नलका आ ये जी इदा ही कहते सामभना आ। तो तुम हिसाब ला लो कि दो कनाल के घट्टो घट मैं लगता यह घर आ, तो जो घर के सारे पास लेंटर पिया हुआ है ना। भाई हरजिंदर सिंह जिंदा जाने के उस टाइम तो आप कह सकते हैं भी चंगे रजे पुजे घरों से जो वो संघर्ष के राह तुरे। अज दे काल जिदा हुण अजकल मतलब आम ही ये है जे आप चंगी रोटी खाने तो आप कहने गुआढ़ी तो भी की लैना, पर इन्हां ने देख लो कौम दे लई अपना घर बार छड के इन्ना सारा कुछ छड के कौम दे लई कुर्बानियां दित्तियां। ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਅਸੀਂ ਆਏ ਜੀ ਹੁਸ਼ਿਆਰਪੁਰ ਤੋਂ, ਅਸੀਂ ਭਾਈ ਸਾਹਿਬ ਦੇ ਘਰ ਦੇ ਦਰਸ਼ਨ ਕਰਨ ਆਏ ਸੀਗੇ। ਹਾਂਜੀ। ਅਤੇ ਬਾਅਦ ਸਾਨੂੰ ਇੱਕ ਬਾਬਾ ਜੀ ਟੱਕਰੇ ਸੀ, ਉਹਨਾਂ ਨੇ ਕਿਹਾ ਸੀ ਕਿ ਇੱਥੇ ਘਰ ਕੋਈ ਰਹਿੰਦਾ ਨਹੀਂ ਹੈਗਾ, ਮੈਨੂੰ ਪਤਾ ਵੀ ਨਹੀਂ ਪਤਾ ਸੀ ਕਿ ਤੁਸੀਂ ਇੱਥੇ ਮਿਲੋਗੇ। ਦੱਸੋ, ਮੇਰਾ ਨਾਮ ਪਰਮਜੀਤ ਸਿੰਘ ਰਾਣਵਾ। ਅੱਛਾ ਜੀ। ਮੈਂ ਤਕਰੀਬਨ ਪਿਛਲੇ ਮਾਰਚ ਤੋਂ ਕਹਿ ਲਓ। ਅੱਛਾ ਜੀ। ਪਹਿਲਾਂ ਗੇਟ ਦੀ ਸੇਵਾ ਸੀ ਪਿੰਡ ਦੀ। ਠੀਕ ਹੈ ਜੀ। ਟੀਮ ਦੀਪ ਸਿੱਧੂ ਬ੍ਰਦਰਸ ਕੈਲੀਫੋਰਨੀਆ ਚਾਚਾ ਵਿਭੇਲ ਸਿੰਘ ਹੋਰਾਂ ਨੇ। ਅੱਛਾ ਜੀ। ਅੱਛਾ, ਦੀਪ ਸਿੱਧੂ। ਹਾਂ, ਟੀਮ ਦੀਪ ਸਿੱਧੂ ਬ੍ਰਦਰ। ਟੀਮ ਸਿੱਧੂ, ਦੀਪ ਸਿੱਧੂ ਬ੍ਰਦਰ। ਹਾਂਜੀ। ਮੇਰੀ ਡਿਊਟੀ ਆਈ ਉਹਨਾਂ ਨੇ ਮੈਨੂੰ, ਕਿਉਂਕਿ ਜਿੰਨੀਆਂ ਪੰਜਾਬ 'ਚ ਸੇਵਾਵਾਂ ਚੱਲਦੀਆਂ ਸਾਰੀ ਜ਼ਿੰਮੇਵਾਰੀ ਮੇਰੇ ਕੋਲ ਆ। ਠੀਕ ਹੈ ਜੀ, ਠੀਕ ਹੈ। ਸ਼ਹੀਦ ਪਰਿਵਾਰਾਂ 'ਚ ਚਾਹੇ ਜਗਤਾਰ ਸਿੰਘ ਅਖਬਾਰਾ ਜੀ ਦਾ ਘਰ ਹੈ। ਠੀਕ ਹੈ ਜੀ। ਚਾਹੇ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਦੀ ਭੈਣ ਦਾ ਘਰ ਹੈ ਦਤਾਰਪੁਰ। ਅੱਛਾ ਜੀ। ਪਲਸਤਰ ਅਤੇ ਟੈਲਾਂ ਦੀ ਸੇਵਾ ਚੱਲ ਰਹੀ ਹੈ। ਠੀਕ ਹੈ ਜੀ। ਪਲਸਤਰ ਕੰਪਲੀਟ ਹੋ ਗਿਆ ਅਤੇ ਟੈਲਾਂ 18 ਤਰੀਕ ਤੋਂ ਸ਼ੁਰੂ ਹੋ ਜਾਣੀਆਂ ਉਹਨਾਂ ਦੇ ਘਰ। ਠੀਕ ਹੈ ਜੀ। ਉਸ ਤੋਂ ਬਾਅਦ ਵੀਰ ਦਾ ਘਰ ਹੋ ਗਿਆ। ਅੱਛਾ ਜੀ। ਅਤੇ ਜਾਂ ਸੁਖਦੇਵ ਸਿੰਘ ਸੁੱਖਾ ਜੀ ਦੀ ਜਿਹੜੀ ਭੈਣ ਜੀ ਆ, ਕੋਈ ਉਹਨਾਂ ਨੂੰ ਮਿਲਣਾ, ਕੋਈ ਗੱਲਬਾਤ ਕਰਨੀ ਆ। ਠੀਕ ਆ ਜੀ। ਮੇਰੇ ਕੋਲ ਜ਼ਿੰਮੇਵਾਰੀ ਸਾਰੀ। ਠੀਕ ਆ ਜੀ। ਮੈਂ ਤਕਰੀਬਨ ਇੱਥੇ ਐਂ ਲਾ ਲਓ ਵੀ ਮਾਰਚ ਤੋਂ ਹੀ ਫਰਵਰੀ ਤੋਂ ਹੀ ਮੇਰਾ ਇਸ ਘਰ ਦੇ ਵਿੱਚ ਆਉਣਾ ਜਾਣਾ। ਠੀਕ ਆ ਜੀ। ਮੈਂ 2.5 ਮਹੀਨੇ ਹੁਣ ਇੱਥੇ ਰਹਿ ਕੇ 27 ਹੁਣ ਚੱਲਦਾ ਜੁਲਾਈ, 27 ਜੁਲਾਈ ਨੂੰ ਮੈਂ ਇੱਥੋਂ ਗਿਆ ਸਾਰੀ ਸੇਵਾ ਕਰਕੇ। ਤੁਸੀਂ ਦੇਖਿਆ ਬਾਹਰ ਟੈਲਾਂ ਲੱਗੀਆਂ। ਹਾਂਜੀ। ਪਲਸਤਰ ਹੋਇਆ ਸਾਰਾ, ਆ ਪੇਂਟ ਹੋਇਆ। ਅੱਛਾ ਜੀ। ਪਹਿਲੀਆਂ ਫੋਟੋਆਂ ਵੀ ਦਿਖਾਉਂਦੇ ਆ। ਅੱਛਾ ਜੀ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਫਿਰ ਮੈਂ 27 ਜੁਲਾਈ ਨੂੰ ਗਿਆ, ਮੈਨੂੰ ਡਾਕਟਰ ਨੇ ਕਿਹਾ ਵੀ 12-13 ਦਿਨ ਰੈਸਟ ਕਰ। 27 ਜੁਲਾਈ ਨੂੰ ਮੈਂ ਗਿਆ ਸੀ ਇੱਥੋਂ। ਅੱਛਾ ਜੀ। ਡਾਕਟਰ ਨੇ ਮੈਨੂੰ ਕਿਹਾ ਵੀ ਰੈਸਟ ਕਰਨੀ ਆ ਕਿਉਂਕਿ ਇਨਫੈਕਸ਼ਨ ਸੀ ਪੂਰੀ ਬੋਡੀ 'ਚ। ਠੀਕ ਹੈ। ਉਸ ਤੋਂ ਬਾਅਦ ਫਿਰ ਮੈਂ ਰਾਤ ਆਇਆ। ਠੀਕ ਹੈ ਜੀ। ਰਾਤ ਵੀਰ ਜੀ ਦੇ ਘਰ ਰਹਿਣਾ, ਇਹ ਸ਼ਹੀਦ ਭਾਈ ਹਰਜਿੰਦਰ ਸਿੰਘ ਢਿੰਦਾ ਜੀ ਦੇ ਸਕੇ ਭਰਾ ਭਾਈ ਭੁਪਿੰਦਰ ਸਿੰਘ ਢਿੰਦਾ ਜੀ। ਠੀਕ ਹੈ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ ਜੀ। ਅਤੇ ਤਾਂ ਅਸੀਂ ਅੱਜ ਭਾਗਾਂ ਵਾਲੇ ਹਾਂ ਜੀ, ਤੁਹਾਨੂੰ ਸਾਨੂੰ ਤੁਹਾਡੇ ਵੀ ਦਰਸ਼ਨ ਕਰਨ ਦੇ ਮੌਕੇ ਮਿਲ ਗਿਆ। ਅਚਾਨਕ ਸਵਭਾਵ ਬਣਿਆ। ਹਾਂਜੀ। ਅਤੇ ਇਹ ਸ਼ਹੀਦ ਭਾਈ ਹਰਜਿੰਦਰ ਸਿੰਘ ਢਿੰਦਾ ਜੀ ਦੇ ਜੀਜਾ ਜੀ। ਠੀਕ ਹੈ ਜੀ, ਠੀਕ ਹੈ। ਸਰਦਾਰਿੰਦਰਜੀਤ ਸਿੰਘ ਜੀ। ਠੀਕ ਹੈ ਜੀ, ਠੀਕ ਹੈ। ਜਿਨ੍ਹਾਂ ਨੇ ਤਸ਼ੱਦਦ ਵੀ ਸਹਿਆ। ਅੱਛਾ ਜੀ। ਜਦੋਂ ਜਿੰਦਾ ਵੀਰ ਜੀ ਨੂੰ ਭੱਟੀ ਕੇਸ ਦੇ ਵਿੱਚ ਪਕੜ ਕੇ ਲੈ ਗਏ, ਜੇਲ੍ਹ ਨੂੰ ਵੀ ਲੈ ਗਏ ਸੀ ਇੱਥੋਂ ਪਿੰਡੋਂ। ਅੱਛਾ ਜੀ। ਪਿੰਡ ਆਏ ਹੋਏ ਸੀ ਮਿਲਣ ਵਾਸਤੇ। ਅਤੇ ਉਸ ਤੋਂ ਬਾਅਦ ਇਹਨਾਂ ਨੇ ਟੋਰਚਰ ਵੀ ਸਹਿਆ, ਗੁਜਰਾਤ ਵੀ ਜਾਂਦੇ ਰਹੇ ਨੇ। ਅੱਛਾ ਜੀ। ਜਦੋਂ ਗੁਜਰਾਤ ਤੋਂ ਵੀਰ ਭੱਜਿਆ। ਹਾਂਜੀ, ਹਾਂਜੀ। ਅਤੇ ਮੇਰਾ ਤਾਲੁਕ ਕਿਵੇਂ ਬਣਿਆ ਹਾਂਜੀ ਇਸ ਘਰ ਦੇ ਵਿੱਚ ਆਉਣ ਦਾ, ਉਹ ਮੈਂ ਤੁਹਾਨੂੰ ਸਾਰਾ ਬਾਅਦ 'ਚ ਦੱਸਦਾ। ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਭਾਜੀ। ਆਪ ਜੀ, ਆਪਾਂ ਕਿਹੜੀ ਜਗ੍ਹਾ ਤੋਂ ਜੀ? ਆਪਣਾ ਕਿਹੜਾ ਪਿੰਡ ਹੈ ਜੀ? ਆਪਣਾ ਪਿੰਡ ਮੜਿਆਲਾ ਜੀ, ਜ਼ਿਲ੍ਹਾ ਗੁਰਦਾਸਪੁਰ। ਠੀਕ ਹੈ ਜੀ। ਮੇਅਰ ਕੁਮਾਰ। ਠੀਕ ਹੈ ਜੀ। ਅਤੇ ਜਿੱਦਾਂ ਦੱਸਿਆ ਕਿ ਤੁਸੀਂ ਗੁਜਰਾਤ ਵੀ ਜਾਂਦੇ ਰਹੇ, ਮੈਂ ਚਾਹੂੰਗਾ ਕਿ ਸਾਨੂੰ ਸ਼ੋਰਟ ਦੇ ਵਿੱਚ ਕੋਈ ਉਸ ਟਾਈਮ ਦੀ ਕੋਈ ਭਾਈ ਸਾਹਿਬ ਦੀ ਕੋਈ ਗੱਲਬਾਤ ਸਾਨੂੰ ਜ਼ਰੂਰ ਦੱਸੋ। ਬੇਨਤੀ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਭਾਈ ਹਰਜਿੰਦਰ ਸਿੰਘ ਜਿੱਦਾਂ ਨੂੰ ਫੜ ਕੇ ਲੈ ਗਏ ਆ ਦਿੱਲੀ, ਉਦੋਂ ਮੈਂ ਅਤੇ ਵੱਡੇ ਵੀਰ ਨਰਭੈਰ ਸਿੰਘ ਜੀ ਗਏ ਮੁਲਾਕਾਤ ਕਰਨ, ਅਤੇ ਸਾਨੂੰ ਕੋਰਟ 'ਚੋਂ ਪਤਾ ਲੱਗਿਆ ਸੀਗਾ ਕਿ ਉਹਨਾਂ ਨੂੰ ਅਹਿਮ ਬਾਬਾ ਲੈ ਗਏ।
ਉਦੋਂ ਮੋਬਾਇਲ ਦਾ ਯੁੱਗ ਬਹੁਤ ਘੱਟ ਸੀਗਾ ਅਤੇ ਨਰਪਾਲ ਸਿੰਘ ਮੈਨੂੰ ਕਹਿਣ ਲੱਗਾ ਕਿ ਆਪਾਂ ਕਿੱਦਾਂ ਕਰੀਏ ਹੁਣ ਮੈਂ ਕਿਹਾ ਵੀ ਆਪਾਂ ਹੁਣ ਜੇ ਅਹਿਮਦਾਬਾਦ ਗਏ ਹਾਂ ਤਾਂ ਅਹਿਮਦਾਬਾਦ ਹੀ ਆਪਾਂ ਜਾਣਾ ਵਾ ਉਹ ਕਹਿੰਦੇ ਪਿਛਲੇ ਬਣੇ ਘਰਦਿਆਂ ਨੂੰ ਕੋਈ ਪਤਾ ਨਹੀਂਗਾ ਮੈਂ ਕੋਈ ਗੱਲ ਨਹੀਂ ਦੋ ਚਾਰ ਦਿਨਾਂ ਫਰਕ ਨਹੀਂ ਪੈਂਦਾ ਫਿਰ ਪਤਾ ਲੱਗ ਜੂਗਾ ਉਦੋਂ ਬਾਅਦ ਫਿਰ ਦੂਜੇ ਮੋਬਾਇਲ ਨੂੰ ਦੇਖ ਕੇ ਉਹ ਫੋਨ ਹੀ ਗਏ ਉਹਨਾਂ ਦਾ ਨੰਬਰ ਇੱਕ ਨਾਲ ਯਾਦ ਨਹੀਂ ਸਾਨੂੰ ਅੱਛਾ ਜੀ ਅਸੀਂ ਫਿਰ ਫੋਨ ਕੀਤਾ ਵੀ ਇੱਦਾਂ ਆਇਆ ਕਰਕੇ ਫਿਰ ਜਿੰਦਰ ਸਿੰਘ ਉਹਨਾਂ ਦਿੱਲੀ ਲੈ ਗਏ ਆ ਨਾ ਸੋਰੀ ਅਹਿਮਦਾਬਾਦ ਲੈ ਗਏ ਆ ਅਤੇ ਅਸੀਂ ਹੁਣ ਅਹਿਮਦਾਬਾਦ ਨੂੰ ਜਾ ਰਹੇ ਹਾਂ ਇਹ ਨਰਪਾਲ ਸਿੰਘ ਮੈਨੂੰ ਕਹਿੰਦਾ ਵੀ ਜਾਣਾ ਆਪਣਾ ਜ਼ਰੂਰੀ ਆ ਮੈਂ ਵੀ ਜ਼ਰੂਰੀ ਆ ਜਾਣਾ ਕਿਉਂਕਿ ਸਿੰਘ ਦਾ ਫਰਜ਼ ਨਹੀਂ ਬਣਦਾ ਪਿੱਛੇ ਮੁੜਨਾ ਚਲੋ ਅਸੀਂ ਜੇ ਹੋਏ ਉੱਥੇ ਗਏ ਹਾਂ ਅਤੇ ਇਹ ਉਸ ਲਈ ਨੌਕਰੀ ਕਰਦਾ ਸੀਗਾ ਨਰਪਾਲ ਸਿੰਘ ਇਹਨੂੰ ਥੋੜ੍ਹਾ ਕਾਨੂੰਨਾਂ ਬਾਰੇ ਪਤਾ ਸੀਗਾ ਵੱਡੇ ਬ੍ਰਦਰ ਜਿਹੜੇ ਇਹਨਾਂ ਨੂੰ ਕਾਨੂੰਨਾਂ ਬਾਰੇ ਥੋੜ੍ਹਾ ਪਤਾ ਸੀਗਾ ਇਹ ਮੈਨੂੰ ਕਹਿਣ ਲੱਗੇ ਵੀ ਭਾਅ ਜੀ ਆਪਾਂ ਇੱਦਾਂ ਕਰੀਏ ਵੀ ਆਪਾਂ ਕੋਰਟ ਰਾਹੀਂ ਮੁਲਾਕਾਤ ਕਰਨੀ ਹੈ ਜਿੰਦਰ ਸਿੰਘ ਦੀ ਕਿਉਂਕਿ ਹੋ ਸਕਦਾ ਸਾਨੂੰ ਇੱਥੇ ਗ੍ਰਿਫਤਾਰ ਕਰ ਲੈਣ ਮੈਂ ਠੀਕ ਆ ਅਸੀਂ ਜਿਸ ਵੇਲੇ ਵਕੀਲ ਜਾ ਕੇ ਕੀਤਾ ਜਦੋਂ ਪਹਿਲਾਂ ਤਾਂ ਵਕੀਲ ਨਾਲ ਗੱਲ ਕੀਤੀ ਅਤੇ ਵਕੀਲ ਸਾਡੇ ਨਾਲ ਵੇਖ ਕੇ ਬੜਾ ਖੁਸ਼ ਹੋ ਕੇ ਹੱਸਿਆ ਖਿਲ ਖਿਲਾ ਕੇ ਹੱਸਿਆ ਫਿਰ ਸਾਨੂੰ ਪਰਮਿਸ਼ਨ ਲੈਣ ਵਾਸਤੇ ਜੱਜ ਦੇ ਪੇਸ਼ ਕੀਤਾ ਉਹਨੇ ਉੱਥੇ ਉਹਨਾਂ ਨੇ ਕੋਈ ਮੀਟਿੰਗ ਚੱਲ ਰਹੀ ਸੀ ਬਹੁਤ ਹਾਲ ਸਾਰਾ ਭਰਿਆ ਸੀਗਾ ਵਕੀਲਾਂ ਨਾਲ ਹੁਣ ਇੰਗਲਿਸ਼ ਦੇ ਵਿੱਚ ਉਹਨੇ ਪਤਾ ਨਹੀਂ ਜੱਜ ਸਾਹਿਬ ਨੂੰ ਕੀ ਕਿਹਾ ਕੀ ਨਹੀਂ ਕਿਹਾ ਸਾਨੂੰ ਵੀ ਮਤਲਬ ਨਹੀਂ ਇੰਗਲਿਸ਼ ਇੰਨੀ ਆਉਂਦੀ ਅਤੇ ਉਹ ਜੱਜ ਸਾਹਿਬ ਨੇ ਪਤਾ ਨਹੀਂ ਗਾੜੀ ਉਹ ਕੀ ਉੱਤਰ ਦਿੱਤਾ ਸਾਰੇ ਜਿੰਨੇ ਸੀ ਉਹ ਸਾਡੇ ਨਾਲ ਵੇਖ ਕੇ ਦੱਸਣਾ ਵੀ ਚਲੋ ਅਸੀਂ ਵੀ ਸਮਝ ਸੁਣੇ ਤਾਂ ਸਾਨੂੰ ਆਈ ਨਹੀਂ ਅਸੀਂ ਵੀ ਨਾਲ ਦੱਸਣਾ ਵੀ ਮੁੜ ਕੇ ਬਾਅਦ ਸਾਨੂੰ ਵਕੀਲ ਕਹਿੰਦਾ ਕਿ ਤੁਸੀਂ ਬਾਹਰ ਚਲੇ ਜਾਓ ਅਸੀਂ ਬਾਹਰ ਆ ਗਏ ਹਾਂ ਅਤੇ 10 ਮਿੰਟਾਂ ਬਾਅਦ ਵਕੀਲ ਆ ਕੇ ਕਹਿੰਦਾ ਸਾਨੂੰ ਪਰਮਿਸ਼ਨ ਮਿਲ ਗਈ ਜੱਜ ਸਾਹਿਬ ਕੋਲ ਅਤੇ ਚਲੋ ਮੈਂ ਤੁਹਾਡੇ ਨਾਲ ਚੱਲ ਦਿੰਦਾ ਆਪਾਂ ਥਾਣੇ ਜਾ ਕੇ ਮਿਲੀ ਜੀ ਉਸ ਟਾਈਮ 'ਤੇ ਥਾਣੇ ਸੀਗਾ ਹਰਜਿੰਦਰ ਸਿੰਘ ਜਿਸ ਵੇਲੇ ਅਸੀਂ ਗਏ ਆ ਜਾ ਕੇ ਵਕੀਲ ਸਾਹਿਬ ਸਾਡੇ ਨਾਲ ਗਏ ਆ ਉਹਨਾਂ ਜਾ ਕੇ ਉੱਥੇ ਇੰਸਪੈਕਟਰ ਨਾਲ ਗੱਲ ਕੀਤੀ ਅਤੇ ਇੰਸਪੈਕਟਰ ਸਾਹਿਬ ਕਹਿਣ ਲੱਗੇ ਵੀ ਕੋਈ ਨਹੀਂ ਮਿਲਾ ਦਿੰਦੇ ਅਤੇ ਸਾਨੂੰ 2 ਮਿੰਟ ਬਾਅਦ ਖਲੋਣ ਦਾ ਮੌਕਾ ਮਿਲ ਗਿਆ ਅਤੇ ਇੱਕ ਬੜਾ ਜਵਾਨ ਜਿਹਾ ਇੰਸਪੈਕਟਰ ਸਾਡੇ ਕੋਲ ਆਣ ਕੇ ਖੜਾ ਹੋ ਗਿਆ ਉਹ ਮੈਨੂੰ ਕਹਿਣ ਲੱਗਾ ਮੈਨੂੰ ਕਹਿੰਦਾ ਇਹ ਸਰਦਾਰ ਜੀ ਜੋ ਪੰਜਾਬ ਕੇ ਲੋਕ ਖਾਲਿਸਤਾਨ ਮੰਗਦੇ ਆ ਖਾਲਿਸਤਾਨ ਛੋਟੀ ਜਿਹੀ ਜਗ੍ਹਾ ਹੈ ਅਤੇ ਕਿਆ ਕਰੂੰਗੇ ਅਤੇ ਖਾਲਿਸਤਾਨ ਐਸੇ ਮਿਲਣਾ ਤਾਂ ਬਹੁਤ ਔਖਾ ਹੈ ਮੈਂ ਕਿਹਾ ਵੀ ਜੋ ਖਾਲਿਸਤਾਨ ਛੋਟੀ ਜਗ੍ਹਾ ਬੋਲਦੇ ਆ ਨਾ ਉਹ ਮੈਂ ਕਿਹਾ ਵੀ ਨਾ ਉਹਨਾਂ ਕਿਹਾ ਵੀ ਖਾਲਿਸਤਾਨ ਦਾ ਮਤਲਬ ਤੁਸੀਂ ਕੀ ਮਤਲਬ ਕਰਦੇ ਜੇ ਖਾਲਿਸਤਾਨ ਕਿੱਦਾਂ ਮਿਲਜੂ ਤੁਹਾਡਾ ਇੰਡੀਆ ਇੰਡੀਆ ਵੱਡਾ ਦੇਸ਼ ਹੈ ਅਤੇ ਤੁਹਾਨੂੰ ਖਾਲਿਸਤਾਨ ਕਿੱਦਾਂ ਮਿਲਣਗੇ ਮੈਂ ਕਿਹਾ ਜਦੋਂ ਮਤਲਬ ਇੱਕ ਛੋਟੀ ਜਿਹੀ ਮਾਸਜ ਕੀ ਡੱਬੀ ਹੁੰਦੀ ਹੈ ਉਹਨੇ ਕਿਹਾ ਨਾ ਛੋਟਾ ਜਿਹਾ ਖਾਲਿਸਤਾਨ ਬਣੇਗਾ ਮੈਂ ਕਿਹਾ ਇੱਕ ਛੋਟੀ ਜਿਹੀ ਮਾਸਜ ਕੀ ਡੱਬੀ ਹੁੰਦੀ ਹੈ ਮੈਂ ਉਹ ਇੱਕ ਤੀਰ ਜਲਾਣੇ ਸੇ ਸ਼ਹਿਰੋਂ ਸ਼ਹਿਰ ਗਾਉਂ ਕੇ ਗਾਉਂ ਚਲ ਜਾਂਦੇ ਹਨ ਹਾਂਜੀ ਉਹ ਖਾਲਿਸਤਾਨ ਵੀ ਬਹੁਤ ਬੜਾ ਬਣ ਜਾਏਗਾ ਅਤੇ ਕਹਿੰਦਾ ਅਰੇ ਆਪ ਕੀ ਨੀਤੀ ਹੋ ਜਾਂਦਾ ਜੇ ਅਸੀਂ ਹੈ ਪਰ ਮੈਨੂੰ ਵੱਡੇ ਵੀਰ ਜੀ ਕਹਿਣ ਲੱਗੇ ਮੈਨੂੰ ਕਹਿੰਦੇ ਵੀ ਆਪਾਂ ਆਏ ਕਿੱਥੇ ਹਾਂ ਵੀ ਸਾਨੂੰ ਇੱਥੇ ਗ੍ਰਿਫਤਾਰ ਕਰ ਲੈਣਾ ਅਤੇ ਚੁਗਾਰ ਹੋ ਮੈਂ ਚਲੋ ਠੀਕ ਹੈ ਕੋਈ ਨਹੀਂ ਉਹ 10 ਮਿੰਟ ਬਾਅਦ ਹਰਜਿੰਦਰ ਸਿੰਘ ਨੂੰ ਮਤਲਬ ਚੰਗਾ ਮੋਟਾ ਰੱਸਾ ਉੱਪਰੋਂ ਨਹੀਂ ਪਾਇਆ ਜਿੱਦਾਂ ਕਿਸੇ ਮਾਰਕ ਬੰਦੇ ਬੋਲ ਨੂੰ ਪਾਇਆ ਹੁੰਦਾ ਮਾਰਕ ਕਹਿੰਦੇ ਬੋਲ ਨੂੰ ਅਤੇ ਪਿੱਛੇ 2 ਜਿਹੜੇ ਫੜ ਕੇ ਤੁਹਾਨੂੰ ਲਈ ਆ ਰਹੇ ਸੀ ਉਹ ਵੇਖ ਕੇ ਸਾਡੇ ਵੇਟ ਬੜਾ ਖਿਲ ਖਿਲਾ ਕੇ ਹੱਸਿਆ ਮੈਨੂੰ ਕਹਿਣ ਲੱਗਾ ਵੀ ਜੀਜਾ ਜੀ ਮੇਰੇ ਮਗਰੇ ਆ ਗਏ ਜੀ ਅੱਛਾ ਜੀ ਅਤੇ ਮੈਂ ਕਿਹਾ ਵੀ ਉਹ ਇੱਕ ਮੈਂ ਰਿਕਾਰਡ ਕਰਾਉਂਦਾ ਵਾ ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ ਟਿਕਟਾਂ ਨੂੰ ਲੈ ਮੈਂ ਜਿੱਦਾਂ ਜਿੱਥੇ ਤੋਂ ਮਰਜ਼ੀ ਲੱਗਦੇ ਨਾਲ ਹੀ ਆਵਾਂਗੇ ਮੈਂ ਕੋਈ ਗੱਲ ਮੈਂ ਤੈਨੂੰ ਛੱਡ ਦੇਣੀ ਤੇਰਾ ਪਿੱਛਾ ਨਹੀਂ ਜਾਂਦੇ ਅਤੇ ਚਲੋ ਮੁੜ ਕੇ ਸਾਡਾ 2 ਮਿੰਟ ਗੱਲਾਂ ਬਾਤਾਂ ਕਰਨ ਦਾ ਮੌਕਾ ਮਿਲ ਗਿਆ ਅਤੇ ਮੈਨੂੰ ਕਹਿੰਦਾ ਤੁਸੀਂ ਪਿੰਡੋਂ ਨਹੀਂ ਆਉਣਾ ਤੁਸੀਂ ਇੱਦਾਂ ਕਰਨੀ ਆ ਵੀ ਮੇਰੀ ਮੁਲਾਕਾਤ ਕਰਕੇ ਜਾਣਾ ਮੈਂ ਠੀਕ ਹੈ ਜੀ ਅਗਲੇ ਦਿਨ ਉਹਨੂੰ ਜੇਲ੍ਹ ਕਰ ਦਿੱਤਾ ਅਤੇ ਅਸੀਂ ਵੀ ਮੁੜ ਕੇ ਜੇਲ੍ਹ ਦੇ ਵੀ ਮੁਲਾਕਾਤ ਕਰਕੇ ਆਏ ਠੀਕ ਹੈ ਉਹਨੇ ਮੈਨੂੰ ਕਿਹਾ ਮੈਨੂੰ ਵੀ ਥੋੜ੍ਹੇ ਦਿਨਾਂ ਬਾਅਦ ਨਾ ਮਤਲਬ ਤੁਸੀਂ ਇੱਦਾਂ ਕਰੋ ਵੀ ਮੁਲਾਕਾਤ ਫੇਰ ਕਰ ਦਿਓ ਅਸੀਂ 15 ਦਿਨ ਬਾਅਦ ਮੁਲਾਕਾਤ ਫੇਰ ਕਰਨ ਗਏ ਅਤੇ ਉੱਥੇ ਮੇਰੇ ਨਾਲ ਵੱਡੇ ਵੀਰ ਜੀ ਵੀ ਗਏ ਸੀ ਉਹਨੇ ਮੈਨੂੰ ਕੰਨ ਸਹਿਣ ਆਖਿਆ ਵੀ ਇੱਥੋਂ ਭੱਜਣਾ ਬੜਾ ਸੌਖਾ ਵਾ ਅਤੇ ਮੈਂ ਇੱਥੋਂ ਭੱਜਣਾ ਅਤੇ ਮੇਰੇ ਮਤਲਬ ਜਿਹੜੇ ਸਾਥੀ ਆ ਨਾ ਉਹਨਾਂ ਨੂੰ ਮੇਰਾ ਸਲਾਹ ਦੇ ਮੈਸੇਜ ਦੇ ਦਿਓ ਵੀ ਜੇ ਮੈਨੂੰ ਭਜਾ ਸਕਦੇ ਠੀਕ ਆ ਨਹੀਂ ਤਾਂ ਮੈਂ ਆਪ ਹੀ ਭੱਜਣਾ ਮੈਂ ਚਲੋ ਠੀਕ ਆ ਮੈਂ ਵੀਰ ਜੀ ਮੇਰੇ ਖਹਿਰੇ ਪੈ ਗਿਆ ਉਹਨੇ ਮੈਨੂੰ ਆਪਣੇ ਨਾਲ ਗੱਲ ਕੀਤੀ ਸੀ ਖੈਰ ਮੈਨੂੰ ਚਲੋ ਉਹਨੂੰ ਦੱਸਣਾ ਹੀ ਪੈ ਗਿਆ ਵੀ ਆਹ ਗੱਲ ਜਿਸ ਵੇਲੇ ਕਹੀ ਉਹ ਮੁੜ ਕੇ ਮੈਨੂੰ ਕਹਿਣ ਲੱਗਾ ਤੁਸੀਂ ਇੱਦਾਂ ਕਰਨੀ ਵੀ ਆਣ ਕੇ ਮੁੜ ਕੇ ਇਹਦਾ 10,000 ਰੁਪਇਆ 50 ਭੁੱਤ ਦੇ ਵਿੱਚ ਜਮ੍ਹਾਂ ਕਰਾ ਕੇ ਦੇਣ ਤਾਂ ਮੈਂ ਉੱਥੋਂ ਪ੍ਰਸ਼ਾਦਾ ਬਣੀ ਸਕਦਾ ਆਉਂਦਾ ਜਾਂਦਾ ਚਾਹ ਪਾਣੀ ਪੀਂਦਾ ਮੈਂ ਠੀਕ ਹੈ ਜੀ ਮੈਂ ਫਿਰ ਉੱਥੋਂ ਜਾ ਕੇ 10,000 ਰੁਪਇਆ ਜਮ੍ਹਾਂ ਕਰਾ ਗਿਆ ਜਮ੍ਹਾਂ ਕਰਾ ਗਿਆ ਅਤੇ ਉਹ ਮੁੜ ਕੇ ਬਾਅਦ ਵਿੱਚ ਮੈਂ ਉਹਨਾਂ ਕਿਹਾ ਮੈਂ ਜਿੰਦ ਤੂੰ ਕਿੱਦਾਂ ਭੱਜ ਕੇ ਹਿਸਾਬ ਦੇ ਸਕਦਾ ਉਹ ਕਹਿੰਦਾ ਕਿ ਮੈਂ ਇੱਥੋਂ ਸਾਰਾ ਪੁਲਿਸ ਕੋਲੋਂ ਮੈਂ ਪਤਾ ਕਰ ਲਿਆ ਵਾ ਕਿ ਮੈਂ ਪੁਲਿਸ ਵਾਲੇ ਪੁੱਛਿਆ ਵਾ ਕਿ ਤੁਸੀਂ ਜਿਹੜੀਆਂ ਗੋਲੀਆਂ ਜਿਹੜੀਆਂ ਵਾ ਰਾਈਫਲ ਦੇ ਵਿੱਚ ਨਹੀਂ ਰੱਖਦੇ ਅਤੇ ਤੁਸੀਂ ਜੇਬ ਦੇ ਵਿੱਚ ਪਾ ਕੇ ਰੱਖਦੇ ਇਹਦਾ ਕਾਰਨ ਕੀ ਆ
ਜੋ ਗਾੜੀਓ ਮੈਨੂੰ ਕਹਿੰਦੇ ਵੀ ਤਾਂ ਨਹੀਂ ਅਸੀਂ ਰਾਤ ਸਾਨੂੰ ਲੋੜ ਨਹੀਂ ਆ ਉਹ ਇੱਥੇ ਅਚਾਨਕ ਗੋਲੀ ਚੱਲ ਕੇ ਬੰਦਾ ਮਰ ਜਾਂਦਾ ਅੱਛਾ ਜੀ ਉਹਨਾਂ ਮੈਨੂੰ ਪਤਾ ਲੱਗਿਆ ਵੀ ਜਿੰਨਾ ਚੱਲਣ ਉਹਨਾਂ ਨੇ ਗੋਲੀਆਂ ਕਰਨੀਆਂ ਰਫਲ ਪਾਉਣੀਆਂ ਕਈ ਕੋਈ ਕਰਨਾ ਮੈਂ ਕਿਤੇ ਕਿਤੇ ਚੱਲ ਜਾਣਾ ਅਤੇ ਮੇਰੇ ਸਾਥੀ ਮੈਨੂੰ ਲੱਗ ਲੱਗੇ ਬਹੁਤ ਵਧੀਆ ਗੱਲ ਨਹੀਂ ਤਾਂ ਮੈਂ ਆਪਣੇ ਤੌਰ 'ਤੇ ਹੀ ਪੁਰੇ ਤੋਂ ਖਰਾਬ ਹੋਈ ਸਹੀ ਹੈ ਜੀ ਉਹ ਕੋਈ ਸਮਾਂ ਇਹੋ ਜਿਹਾ ਆ ਗਿਆ ਵਾਕਿਆ ਹੀ ਕਿ ਇੱਥੇ ਬਹੁਤ ਜਗ੍ਹਾ ਨੂੰ ਮੰਨਦੇ ਆ ਲੋਕ ਪਿੰਡ ਗਲੀ ਦੇ ਵਿੱਚ ਹੀ ਉੱਥੇ ਇਹਨਾਂ ਨੇ ਖੰਡਪਾਠ ਸਾਹਿਬ ਪਰਵਾ ਕੇ ਰਖਾਇਆ ਸੀ ਅਤੇ ਉੱਧਰੋਂ ਮਤਲਬ ਅਨਾਊਂਸਮੈਂਟ ਹੋਣਾ ਵੀ ਰੇਡੀਓ ਦੇ ਵਿੱਚ ਕਿ ਹਰਜਿੰਦਰ ਸਿੰਘ ਜਿੰਦਾ ਪਾ ਕੇ ਇਹ ਥੋੜ੍ਹੇ ਪਰਿਵਾਰ ਲੱਗਾ ਥੋੜ੍ਹੀ ਜਿਹੀ ਗੱਲ ਆ ਉਸ ਟਾਈਮ 'ਤੇ ਇਹਨਾਂ ਨੂੰ ਚਿੱਠੀ ਆਈ ਸੀ ਅੱਛਾ ਮੈਂ ਥੋੜ੍ਹੇ ਦਿਨਾਂ ਵਿੱਚ ਰਿਹਾ ਹੋ ਕੇ ਅਤੇ ਆ ਰਿਹਾ ਅੱਛਾ ਜੀ ਉਸੇ ਟਾਈਮ 'ਤੇ ਮੁੜ ਕੇ ਰੇਡੀਓ 'ਤੇ ਖਬਰ ਆ ਗਈ ਕਿ ਹਰਜਿੰਦਰ ਸਿੰਘ ਜਿੰਦਾ ਪਰਾਰ ਹੋ ਗਿਆ ਅੱਛਾ ਜੀ ਉਸੇ ਟਾਈਮ 'ਤੇ ਫਿਰ ਅਸੀਂ ਕੀ ਕੀਤਾ ਵੀ ਇੱਥੇ ਪਿੰਡ ਘਰੋਂ ਨਿਕਲਣਾ ਸ਼ੁਰੂ ਕੀਤਾ ਵੀ ਸਾਡੇ ਘਰ ਪੁਲਿਸ ਆਈ ਨਹੀਂ ਇਹ ਅਗਲੀ ਗੱਲ ਅੱਛਾ ਉਹ ਮੁੜ ਕੇ ਬਾਹਰ ਹੋਈ ਪਰਿਵਾਰ ਥੋੜ੍ਹਾ ਜਿਹਾ ਲੱਗਾ ਸੀ ਹੋਰਾ ਬੜਾ ਕਰਦਾ ਅਤੇ ਮੈਂ ਕਿਹਾ ਮੈਂ ਨਹੀਂ ਉਹ ਭੱਜ ਗਿਆ ਵਾ ਮੈਨੂੰ ਪਤਾ ਮੇਰੇ ਮਨ ਨੂੰ ਤਸੱਲਾ ਵਾ ਕਿ ਉਹ ਭੱਜ ਗਿਆ ਹਾਂਜੀ ਚਲੋ ਖੈਰ ਇਹ ਮੁੜ ਕੇ ਉੱਥੋਂ ਨਿਰਮਲ ਸਿੰਘ ਨੂੰ ਸੱਦਿਆ ਸੀ ਨਿਰਮਲ ਸਿੰਘ ਗਿਆ ਪਰ ਉਹਨੂੰ ਸਟੇਸ਼ਨ ਤੋਂ ਪਤਾ ਲੱਗਿਆ ਅਹਿਮਦਾਬਾਦੇ ਤੋਂ ਵੀ ਜਿੰਦਾ ਫਰਾਰ ਹੋ ਗਿਆ ਇਹ ਵੀ ਸਟੇਸ਼ਨ ਤੋਂ ਵਾਪਸ ਆ ਗਿਆ ਉਹ ਇਹ ਮੁੜ ਕੇ ਬਾਅਦ ਵਿੱਚ ਮੈਂ ਇਹਨਾਂ ਦੇ ਜਿਹੜੇ ਸਾਥੀ ਸੀ ਉਹਨਾਂ ਨੂੰ ਮੈਸੇਜ ਦੇਣਾ ਸੀ ਹਜੇ ਮੈਂ ਉਹਨਾਂ ਨੂੰ ਮੈਸੇਜ ਦੇਣ ਗਿਆ ਸਾਂ ਉਹਨਾਂ ਨਾਲ ਮੇਰਾ ਟਾਈਮ ਬਣਿਆ ਸੀ ਰੇਲਵੇ ਸਟੇਸ਼ਨ ਦੇ ਲਾਗੇ ਕੋਟਲੀ ਟੁੱਟਾ ਗਿਆ ਉਹ ਜਦੋਂ ਮੈਂ ਉੱਥੇ ਮਤਲਬ ਅਸੀਂ ਇਕੱਠੇ ਉੱਠੇ ਹੋ ਰਹੇ ਨੇ ਮੈਂ ਕੁਦਰਤੀ ਬਾਹਰ ਨਿਕਲ ਆਇਆ ਰੇਲਵੇ ਸਟੇਸ਼ਨਾਂ ਨੂੰ ਅਤੇ ਇਹ ਨਿਰਮਲ ਸਿੰਘ ਨਿੰਮਾ ਮੈਨੂੰ ਉੱਥੇ ਮਿਲ ਗਿਆ ਇਹ ਮਿਲ ਪਿਆ ਅਤੇ ਮੈਨੂੰ ਕਹਿੰਦਾ ਮੈਂ ਵੀ ਤੂੰ ਕਿੱਦਾਂ ਵੀ ਗਿਆ ਨਹੀਂ ਅਹਿਮਦਾਬਾਦ ਕਹਿੰਦਾ ਵੀ ਮੈਂ ਤਾਂ ਜੀਜਾ ਹੀ ਗਿਆ ਅਤੇ ਉੱਥੋਂ ਮੈਂ ਭੱਜ ਆਇਆ ਕਿ ਉਹ ਜਿੰਦਾ ਉੱਥੋਂ ਪਤਾ ਨਹੀਂ ਫਰਾਰ ਹੋ ਗਿਆ ਕਿ ਹੈ ਕੀ ਨਹੀਂ ਆ ਅੱਛਾ ਮੈਂ ਯਾਰ ਮਤਲਬ ਪਤਾ ਨਹੀਂ ਮੇਰਾ ਤਾਂ ਖਿਆਲ ਵੀ ਫਰਾਰ ਹੀ ਹੋ ਗਿਆ ਹੋਊਗਾ ਇੱਦਾਂ ਗੱਲਾਂ ਬਾਤਾਂ ਕਰਨ ਅਤੇ ਜਿੰਦਾ ਨਾਲ ਸੀਗਾ ਉਹ ਥੋੜ੍ਹਾ ਜਿਹਾ ਪਿੱਛੇ ਹਟ ਕੇ ਅਤੇ ਟੋਪੀ ਨਿੱਕੀ ਜਿਹੀ ਪਾਈ ਸੀ ਉਹ ਜਦੋਂ ਮੁਸਕਾ ਕੇ ਮੇਰੇ ਵੱਲ ਨੂੰ ਵੇਖ ਕੇ ਸਿਆਰਾ ਅਤੇ ਮੈਨੂੰ ਪਤਾ ਲੱਗਿਆ ਵੀ ਜਿੰਦਰ ਸਿੰਘ ਦੇ ਨਾਲ ਅੱਛਾ ਜੀ ਮੈਂ ਕਿਹਾ ਵੀ ਲੱਟ ਕੇ ਉਹਨੂੰ ਜੱਫੀ ਪਾਉਣ ਦੀ ਕੋਸ਼ਿਸ਼ ਕੀਤੀ ਅਤੇ ਮੈਨੂੰ ਉਹਨੇ ਇਸ਼ਾਰਾ ਕੀਤਾ ਨਹੀਂ ਕਿ ਮੇਰੇ ਲੱਗ ਨਹੀਂ ਹੋਣਾ ਚਲੋ ਫਿਰ ਉਹਨੇ ਦੂਰੋਂ ਗੱਲ ਕਰਕੇ ਮੈਨੂੰ ਆਉਂਦਾ ਤੁਸੀਂ ਕਿੱਧਰ ਆਏ ਮੈਂ ਇੱਦਾਂ ਕਰਕੇ ਤੁਹਾਡੇ ਸਾਥੀਆਂ ਨੂੰ ਮਿਲਣ ਵਾਸਤੇ ਆ ਤੁਹਾਡਾ ਸਲਾਹ ਹੀ ਆ ਤੇ ਕਰਕੇ ਉਹ ਫਿਰ ਮੈਨੂੰ ਨਾਲ ਲੈ ਕੇ ਅਤੇ ਜਿੱਥੇ ਸਾਥੀ ਉਹਨੇ ਆਉਣੇ ਮੈਂ ਉੱਥੇ ਉਹਨਾਂ ਨੂੰ ਲੈ ਕੇ ਗਿਆ ਮੈਂ ਉਹਨਾਂ ਨੂੰ ਫਿਰ ਮਾਰ ਕੇ ਅਤੇ ਮੈਂ ਆਪਣੇ ਘਰੋਂ ਵਾਪਸ ਆ ਗਿਆ ਉੱਥੇ ਵੀ ਇਹ ਤਾਂ ਤੁਹਾਨੂੰ ਛੋਟੀ ਜਿਹੀ ਸਟੋਰੀ ਆ ਜੇ ਆਪਾਂ ਸਟੋਰੀਆਂ ਸੌਣ ਲੱਗੇ ਤਾਂ ਉਹਦੀਆਂ ਕਈ ਦਿਨ ਮੁੱਕਰੀਆਂ ਨੇ ਅਤੇ ਗਾੜੀ ਚਲੋ ਤੁਸੀਂ ਹੋਣੇ ਤੁਹਾਡਾ ਕੈਮਰਾ ਵੀ ਹੀਟ ਹੋ ਜਾਣਾ ਅੱਜ ਕੱਲ੍ਹ ਗਰਮੀ ਬਹੁਤ ਹਾਂਜੀ ਹਾਂਜੀ ਅਤੇ ਭਾਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਦਾ ਅਤੇ ਬਾਬਾ ਜੀ ਪਤਾ ਕੀ ਜਿੱਦਾਂ ਇਹਨਾਂ ਨੇ ਕਾਫੀ ਸਟੋਰੀ ਦੱਸ ਹੀ ਦਿੱਤੀ ਆ ਮੈਂ ਚਾਹੂੰਗਾ ਕਿ ਤੁਸੀਂ ਨਾ ਭਾਈ ਉਹਨਾਂ ਦੇ ਬਚਪਨ ਬਾਰੇ ਸਾਨੂੰ ਜ਼ਰੂਰ ਦੱਸੋ ਬਚਪਨ ਤੋਂ ਤਿੰਨ ਭਰਾ ਤੇ ਇੱਕ ਸਿਸਟਰ ਅੱਛਾ ਜੀ ਅਤੇ ਮੈਂ ਕਹਿੰਦਾ ਭੈਣ ਜੀ ਤੁਸੀਂ ਵੀ ਆ ਜਾਓ ਅਤੇ ਇਹ ਮੈਂ ਦੱਸਣਾ ਭੁੱਲ ਗਿਆ ਜੀ ਸਾਡੇ ਨਾਲ ਅੱਜ ਭਾਈ ਸਾਹਿਬ ਦੇ ਭੈਣ ਜੀ ਵੀ ਆ ਬਲਵਿੰਦਰ ਕੌਰ ਹਾਂ ਜੀ ਬਲਵਿੰਦਰ ਕੌਰ ਜੀ ਇਸੇ ਘਰ ਦੇ ਵਿੱਚ ਅਸੀਂ ਰਹਿੰਦੇ ਹੁੰਦੇ ਹਾਂ ਅੱਛਾ ਜੀ ਅਤੇ ਭੈਣ ਜੀ ਮੇਰੇ ਤੋਂ ਵੱਡੀ ਆ ਅਤੇ ਮੇਰੇ ਤੋਂ ਇਹਨਾਂ ਤੋਂ ਵੱਡਾ ਭਾਈ ਇੰਦਰਪਾਲ ਸਿੰਘ ਅੱਛਾ ਭਾਈ ਜਿੰਦਾ ਸਭ ਤੋਂ ਛੋਟਾ ਔਰ ਮੇਰੇ ਤੋਂ ਛੋਟਾ ਸੀ ਠੀਕ ਆ ਜੀ ਅਤੇ ਵੱਡਾ ਆ ਭਾਈ ਜਿਹੜਾ ਉਹਨੂੰ ਪੁਲਿਸ ਦੀ ਨੌਕਰੀ ਪਹਿਲਾਂ ਤੋਂ ਮਿਲ ਗਈ ਸੀ ਉਹਦੇ ਘਰ ਤੋਂ ਤਕਰੀਬਨ ਬਾਹਰ ਰਹਿੰਦਾ ਹੁੰਦਾ ਸੀ ਮੈਂ ਭਾਈ ਜਿੰਦਾ ਅਤੇ ਮੈਂ ਘਰ ਦਾ ਉਹ ਜ਼ਿਆਦਾ ਕੰਮ ਸਾਨੂੰ ਪੈਂਦਾ ਸੀ ਉਸ ਟਾਈਮ 'ਤੇ ਭਾਈ ਜਿੰਦਾ ਥੋੜ੍ਹਾ ਸਰੀਰ ਤੋਂ ਮਾੜਾ ਅਤੇ ਛੋਟਾ ਵੀ ਸੀ ਅਤੇ ਉਸ ਸਾਡੀ ਮੇਰੀ ਹੁੰਦੀ ਵੀ ਚਲੋ ਅਸੀਂ ਰਲ ਕੇ ਵੰਡ ਕੇ ਕੰਮ ਕਰੀਏ ਪਰ ਉਹ ਇੰਨਾ ਕੰਮ ਕਰਾਉਣ ਦਾ ਚਾਹੁੰਦਾ ਤਾਂ ਹੁੰਦਾ ਵੀ ਬਰਾਬਰ ਦਾ ਕੰਮ ਕਰਾਈਏ ਪਰ ਉਹ ਬਰਾਬਰ ਦਾ ਕੰਮ ਕਰਾਉਣ ਜੋਗਾ ਨਹੀਂ ਸੀ ਹੈਗਾ ਅਤੇ ਚਲੋ ਮੈਨੂੰ ਕੋਈ ਨਾ ਕੋਈ ਕਾਫੀ ਹੈਲਪ ਮਿਲਦੀ ਰਹਿੰਦੀ ਉਹ ਤੋਂ ਠੀਕ ਹੈ ਜੀ ਫਿਰ ਉਹ ਕੰਮ ਤੋਂ ਟਰਦਾ ਕਿਤੇ ਖਾਲਸਾ ਕਾਲ 'ਤੇ ਚਲੇ ਗਿਆ ਨਹੀਂ ਕਣਕ ਵੱਢਣ ਵਾਲੀ ਗੱਲ ਸੁਣਾਉਂਦੀ ਮੈਂ ਆ ਕਣਕ ਵੱਢਣ ਵੀ ਜਦੋਂ ਇਹਨੇ ਜਾਣਾ ਪਹਿਲੀ ਗੱਲ ਤਾਂ ਕਣਕ ਵੱਢਣੀ ਅਤੇ ਇਹ 12 ਵਜੇ ਇੱਥੋਂ ਗਿਆ ਸਤੜੀ ਲੈ ਕੇ ਚਲੇ ਗਿਆ ਸਾਡੇ ਪਿੰਡਾਂ 'ਚ ਸਤੜੀ ਕੋਈ ਜੱਟ ਜ਼ਿਮੀਦਾਰ ਨਹੀਂ ਲੈ ਕੇ ਜਾਂਦਾ ਸ਼ਹਿਰ ਦੇ ਲੋਕ ਅਜੇ ਕੋਈ ਸਤੜੀ ਧੁੱਪ 'ਚ ਲੈ ਲੈਂਦੇ ਆ ਸਾਡੇ ਜ਼ਿਮੀਦਾਰ ਨਹੀਂ ਖੜਦੇ ਇਹ ਬਾਰ ਮੈਂ ਸਵੇਰ ਦਾ ਰੋਟੀ ਕੱਢਿਆ ਵੀ ਹੁਣ ਆਉਂਦਾ ਇਹ 12 ਵਜੇ ਦੁਪਹਿਰ ਦੇ ਸਤੜੀ ਲੈ ਕੇ ਅਤੇ ਚਾਹ ਲੈ ਕੇ ਗਿਆ ਮੈਨੂੰ ਬੜਾ ਗੁੱਸਾ ਵੀ ਮੈਂ ਸਵੇਰ ਦਾ ਟਿਕਣ ਡਿਆ ਆਇਆ ਨਹੀਂ ਮੈਂ ਸਵੇਰ ਦਾ ਇਕੱਲਾ ਭਰੀਆਂ ਚੁੱਕ ਤੋਂ ਕੁੱਟਣ ਡਿਆ ਮੈਂ ਸਤੜੀ ਫੜ ਕੇ ਅਤੇ ਮਾਰੀ ਭੁਆ ਕੇ ਅਤੇ ਇਹਨੂੰ ਪਾਂਡੇ ਦੇ ਥੱਲੇ ਦਿੱਤਾ ਭਰੀ ਦੇ ਕਣਕ ਦੀ ਭਰੀ ਦੇ ਥੱਲੇ ਦਿੱਤਾ ਉਹਦੇ ਸਿਰੇ ਮੁੜ ਕੇ ਕਰਦਾ ਕਰਦਾ ਭਰੀ ਛੁੱਟਦੀ ਹੈ ਅਤੇ ਭਰੀ ਚੁੱਕੀ ਨਾ ਅਤੇ ਭਾਈ ਸਾਹਿਬ ਹੁਣੀ ਪੜ੍ਹੇ ਕਿੰਨਾ ਸੀਗੇ ਜੀ ਇਹ ਬੀਏ 'ਚ ਪੜ੍ਹ ਰਹੇ ਸੀ ਜੀ ਅੱਛਾ ਜੀ ਬੀਏ 'ਚ ਪੜ੍ਹਦੇ ਸੀਗੇ ਅਤੇ ਇੱਕ ਚੀਜ਼ ਮੈਂ ਹੋਰ ਪੁੱਛੂੰਗਾ ਤੁਹਾਡੇ ਫਾਦਰ ਸਾਹਿਬ ਕੀ ਕਰਦੇ ਸੀ ਸਾਡੇ ਫਾਦਰ ਸਾਹਿਬ ਫੌਜੀ ਸੀ ਅੱਛਾ ਜੀ ਵੈਸੇ ਅਸੀਂ ਖੇਤੀਬਾੜੀ ਕਰਦੇ ਠੀਕ ਹੈ ਜੀ ਠੀਕ ਹੈ ਅਤੇ ਭਰਾਵਾਂ ਦਾ ਕਹਿੰਦੇ ਹੁੰਦੇ ਭੈਣਾਂ ਨਾਲ ਬਹੁਤ ਪਿਆਰ ਹੁੰਦਾ ਅਤੇ ਪੰਜੀ ਮੈਂ ਚਾਹੁੰਗਾ ਕਿ ਤੁਸੀਂ ਵੀ ਕੋਈ ਬਚਪਨ ਦੀ ਯਾਦ ਜਾਂ ਜ਼ਰੂਰ ਦੱਸੋ ਹਾਂ ਬਹੁਤ ਹੀ ਜ਼ਿਆਦਾ ਪਿਆਰ ਸੀਗਾ ਉਹਨੇ ਜਦੋਂ ਵੀ ਕੋਈ ਵੀ ਚੀਜ਼ ਲੈਣੀ ਹੈ ਨਾ
ਤੇ ਫਿਰ ਮੇਰੇ ਸਹੁਰੇ ਘਰ ਪਹੁੰਚਣਾ। ਅੱਛਾ ਜੀ। ਉਹ ਚੀਜ਼ ਮੈਨੂੰ ਦੇ ਕੇ ਆਉਣੀ, ਬੱਚਿਆਂ ਨੂੰ ਦੇ ਕੇ ਆਉਣੀ। ਛੋਟਾ ਬੇਟਾ ਸੀ ਮੇਰਾ, ਉਹਦਾ ਨਾਮ ਵੀ ਉਹਨੇ ਬੱਬ ਰੱਖਿਆ, ਉਹਦੇ ਦੋਸਤ ਦਾ ਕਿਤੇ ਨਾਂ ਹੀ ਬੱਬ। ਅੱਛਾ ਜੀ। ਤੇ ਕਹਿੰਦਾ ਜਦੋਂ ਭੈਣ ਦੀ ਆਖੀ ਕਹਿੰਦਾ ਹੈਲੋ ਬੱਬ, ਬੜਾ ਚੰਗਾ ਲੱਗਦਾ। ਸਹੀ ਹੈ। ਮਤਲਬ ਉਹਦਾ ਨਾਮ ਵੀ ਛੋਟਾ ਉਹਨੇ ਬੱਬ ਹੀ ਰੱਖਿਆ। ਸਹੀ ਹੈ। ਮੇਰੇ ਕੋਲ ਬਹੁਤ ਜਾਂਦੇ ਸੀਗੇ। ਅਤੇ ਇੱਕ ਵਾਰ ਦੀ ਗੱਲ ਹੈ, ਜਦੋਂ ਸ਼੍ਰੀਨਗਰ ਦੀਆਂ ਵੈਦਿਆਂ ਨੂੰ ਮਾਰਿਆ, ਉਦੋਂ ਫੋਟੋ ਸੀ ਉਹਨਾਂ ਕੋਲ ਸ਼੍ਰੀਨਗਰ ਦੀਆਂ ਸਾਰੀਆਂ ਫੋਟੋ। ਮੈਂ ਨਾ ਇਹ ਪਾਕਿਸਤਾਨ ਨੂੰ ਆਇਆ ਸੀਗਾ ਅਤੇ ਸਾਰਿਆਂ ਨੂੰ ਮਿਲਿਆ, ਮੈਨੂੰ ਨਹੀਂ ਮਿਲਿਆ। ਅਤੇ ਮੈਂ ਆਪਣੀਆਂ ਖੇਤਾਂ ਦੇ ਦੁਆਲੇ ਨਾ ਇਹਦਾ ਕਰਕੇ ਪਾਠ ਕਰਦੀ ਰਹਿੰਦੀ ਹੁੰਦੀ ਹਾਂ, ਨਾਲੇ ਫਸਲ ਵੇਖ ਆਉਣੀ, ਨਾਲੇ ਆਲੇ ਦੁਆਲੇ ਪਾਠ ਕਰਦੀ ਰਹਿਣਾ, ਚਪਾਈ ਸਾਹਿਬ ਦੇ ਪਾਠ ਕਰਨੀ ਇਹਦੇ ਵਾਸਤੇ। ਅਤੇ ਮੈਂ ਨਾ ਆਉਣ ਡਈ ਹਾਂ ਪਾਠ ਕਰਕੇ, ਅਤੇ ਮੇਰੇ ਅੱਖਾਂ 'ਚ ਅੱਥਰੂ ਆ ਗਏ। ਮੈਂ ਆਖਿਆ ਇਹਦਾ ਮਤਲਬ ਹੈ ਜੀ ਮੈਨੂੰ ਮੇਰੇ ਨਾਲ ਪਿਆਰ ਹੀ ਕੋਈ ਨਹੀਂ, ਇਹ ਸਾਰਿਆਂ ਨੂੰ ਮਿਲਿਆ ਅਤੇ ਮੈਨੂੰ ਨਹੀਂ ਮਿਲਿਆ। ਇਹ ਸ਼੍ਰੀਨਗਰੋਂ ਆਉਣ ਡਿਆ ਜੀ, ਇਹ ਪਠਾਨਕੋਟ ਤੋਂ ਕਿੱਥੋਂ ਰਸਤਾ ਭੁੱਲ ਗਏ। ਇਹ ਆ ਗਏ ਜਦੋਂ ਇੱਧਰ ਸ਼੍ਰੀ ਹਰਗੋਬਿੰਦਪੁਰਾ ਲਾ ਗਏ, ਅਤੇ ਆਉਂਦੇ ਬਾਬਾ ਜੀ ਨਾਲ ਉਹਦੇ ਦੋ ਬੱਚੇ ਸੀ ਘਰ ਦੀ ਸੀ ਉਹਦੇ, ਸਤਨਾਮ ਸਿੰਘ ਬਾਬਾ। ਅਤੇ ਜਦੋਂ ਇੱਧਰ ਆਏ ਤਾਂ ਆਉਂਦੇ ਆਪਾਂ ਤਾਂ ਭੈਣ ਦੇ ਪਿੰਡਾਂ ਲਿਆ ਗਏ ਹਾਂ। ਅਤੇ ਬਾਬਾ ਕਹਿੰਦਾ ਕਿ ਜੇ ਭੈਣ ਦੇ ਪਿੰਡਾਂ ਲਿਆ ਗਏ ਤਾਂ ਚਲੋ ਭੈਣ ਕੋਲ ਹੋ ਹੀ ਚੱਲੀ ਆਪਾਂ ਫਿਰ। ਹਾਂਜੀ। ਮੈਂ ਅਜੇ ਸਾਡੇ ਅੰਬ 'ਚ ਲੱਗੇ ਹੀ, ਅੰਬਾਂ 'ਤੇ ਲੱਗ ਕੇ ਅਜੇ ਪਹੁੰਚੀ ਹਾਂ। ਅਤੇ ਇਹ ਅਗਲੇ ਮੋੜ 'ਤੇ ਜਿੰਦ ਨੂੰ ਲਾ ਜਿੰਦ ਨੂੰ ਮੇਰਾ ਘਰ ਤੁਰ ਕੇ ਹੀ ਗਿਆ ਉਹ ਮੋੜ 'ਤੇ। ਇਹ ਸਾਡੇ ਆਪ ਨੂੰ ਵੀ ਆਹ ਭੈਣ ਦੀ ਦਾ ਰਸਤਾ ਵਾ, ਬਾਹਰ ਪੈ ਗਈਆਂ ਸੀ ਅਤੇ ਤੁਸੀਂ ਜਾਓ ਭੈਣ ਦੀ ਦੱਸੋ। ਜਦੋਂ ਇਹ ਗੱਡੀ ਮੋੜ ਕੇ ਲਿਆਏ ਅਤੇ ਉੱਥੇ ਕਿ ਮੈਂ ਅਜੇ ਖੜ੍ਹੀ ਹਾਂ, ਅਜੇ ਇੱਧਰ ਨਹੀਂ ਮੇਰੇ ਸੁੱਕੇ ਹੋਣੇ ਭਾਵੇਂ। ਅਤੇ ਆਉਂਦੇ ਆ ਵੀ ਯਾਰ ਤੂੰ ਜਿੰਦੇ ਦੀ ਭੈਣ ਹੈ ਮੇਰੀ ਸ਼ਕਲ ਵੇਖ ਕੇ। ਅਤੇ ਮੈਂ ਕਿਹਾ ਹਾਂ ਮੈਂ ਜਿੰਦੇ ਦੀ ਭੈਣ ਹਾਂ। ਕਹਿੰਦੇ ਭੈਣ ਜੀ ਜਿੰਦਾ ਆਇਆ ਅਤੇ ਸਾਡੇ ਨਾਲ ਚੱਲ। ਅਤੇ ਮੈਨੂੰ ਤਾਂ ਇੰਨਾ ਚਾਅ ਚੜ ਗਿਆ। ਅਤੇ ਜਦੋਂ ਘਰ ਗਏ, ਸਾਡੇ ਘਰ ਦੇ ਜਿਹੜੇ ਸਹੁਰਾ ਪਰਿਵਾਰ ਆ ਉਹ ਬਹੁਤ ਆਏ ਗਏ ਦਾ ਸਤਿਕਾਰ ਕਰਦੇ ਸੀ। ਉਹ ਮੇਰੀਆਂ ਨਨਾਣਾਂ ਤੋਂ ਬਾਅਦ ਪਾਣੀ ਧਾਣੀ ਫੜਾਉਣ ਲੱਗ ਪਈਆਂ ਅਤੇ ਪਕੌੜਿਆਂ ਕੱਢਣ ਦੀਆਂ ਤਿਆਰੀਆਂ 'ਚ ਵੀ ਆਏ ਪਰਾਹੁਣੇ। ਫਿਰ ਮੈਂ ਉਹਨਾਂ ਨੂੰ ਗੱਲ ਬਣਾ ਕੇ ਦੱਸੀ, ਮੈਂ ਕਿਹਾ ਸਾਡੇ ਨਾ ਇਹਨਾਂ ਦੇ ਦੋਸਤ ਸੀ, ਉਹਨਾਂ ਦੇ ਘਰ ਪਰਾਹੁਣੇ ਆਏ ਆ ਬਾਹਰੋਂ, ਤੁਹਾਡੀ ਘਰ ਦੀ ਨਹੀਂ ਘਰ 'ਤੇ ਉੱਥੇ ਉਹਨਾਂ ਰੋਟੀ ਪਾਣੀ ਕਰਨਾ, ਉਹਨਾਂ ਇਹ ਲੈਣ ਆਏ ਸਾਨੂੰ। ਫਿਰ ਉਹਨਾਂ ਦੇ ਨਾਲ ਬਹਿ ਕੇ ਅਤੇ ਅਸੀਂ ਆ ਗਏ ਅਤੇ ਉੱਥੇ ਸਾਡੇ ਘਰ ਨੂੰ ਸਿੱਧੀਆਂ ਉਹਨਾਂ ਨੇ ਲਾਈਆਂ ਹੁੰਦੀਆਂ ਸੀ ਦੂਰਬੀਨਾਂ CID ਸੀ। ਅਤੇ ਜਦੋਂ ਉੱਥੇ ਮੋੜ 'ਤੇ ਆਏ ਨਾ ਇਹ ਐਂ ਕਰਕੇ ਅਤੇ ਐਂ ਕਰਕੇ ਖਲੋਤਾ, ਉਹ ਜਿਹੜੀ ਜੈਕਟ ਆ ਨਾ ਇੱਕ ਪਾਈ ਹੁੰਦੀਆਂ ਨੇ ਫੋਟੋਆਂ 'ਤੇ, ਉਹ ਜੈਕਟ ਪਾਈ ਮੋਨੇ ਦੀ। ਅਤੇ ਹਾਂਜੀ ਹਾਂ ਹਾਂ ਇਦੋਂ ਆਏ ਸੀ। ਅਤੇ ਫਿਰ ਜਦੋਂ ਉੱਥੇ ਆਣ ਕੇ ਨਾ ਉਹ ਬਹਿ ਗਿਆ ਚੁੱਪ ਕਰਕੇ ਨਾਲ ਗਾੜੀ, ਫਿਰ ਉਹਨਾਂ ਪੁਲਿਸ ਵਾਲਿਆਂ ਨੇ CRP ਨੇ ਰੋਕ ਲਿਆ। ਅਤੇ ਇਹਨਾਂ ਨੇ ਸਰਦਾਰ ਉਹਨਾਂ ਨੇ ਉੱਤਰ ਕੇ ਆਖਿਆ ਵੀ ਇਹ ਸਾਡੇ ਨਾ ਗੁਰਨਾਮ ਦੇ ਪਰਾਹੁਣੇ ਆ ਅਤੇ ਅਸੀਂ ਇੱਥੇ ਜਾਣਾ, ਲਾਗੇ ਜਾਣਾ ਵਾ ਪਰਾਹੁਣੇ ਆ। ਅਤੇ ਉਹਨਾਂ ਨੇ ਜਾਣ ਦਿੱਤਾ, ਜਾ ਕੇ ਤਾਂ ਅਸੀਂ ਉੱਥੇ ਗਏ ਫਿਰ ਉਹਨਾਂ ਦੇ ਘਰ ਬੈਠੇ। ਮਤਲਬ ਜਦੋਂ ਉਦੋਂ ਇਹਦੇ ਅਹਿਮਦਾਬਾਦ ਤੋਂ ਵੀ ਲੱਟਿਆ ਸੀਗਾ ਅਤੇ ਰੁੱਲੇ ਰਲ ਬੜੇ ਫੇਰੇ ਸੀ ਪਹਿਲਾਂ, ਅਤੇ ਮੈਂ ਉਹਦੇ ਨਾ ਜਿਸ ਤਰ੍ਹਾਂ ਪੱਟਾਂ ਦੇ ਹੱਥ ਫੇਰਿਆ ਹੈ ਐਂ ਫੇਰਦੀ ਤਾਂ ਨੂੰ ਇੱਥੇ ਕੁ ਖੜਿਆ ਅਤੇ ਇੱਥੇ ਸਾਈਨਡ ਸੀ। ਅਤੇ ਉਹ ਸਾਈਨਡ ਫਿਰ ਇਹਨੇ ਕੱਢ ਕੇ ਨਾ ਦਿਖਾਈ ਮੈਨੂੰ, ਭੈਣ ਜੀ ਇਹ ਚੀਜ਼ ਦਾ ਅੱਜ ਤੱਕ ਕੋਈ ਸਵਾਦ ਹੀ ਨਹੀਂ ਦੱਸ ਸਕਿਆ ਮੈਨੂੰ ਇੱਦਾਂ, ਅਤੇ ਹੁਣ ਨਹੀਂ ਇਹਨਾਂ ਦੇ ਹੱਥ ਆਉਣਾ। ਫਿਰ ਉਹ ਦਿਨ ਤੋਂ ਥੋੜ੍ਹੀ ਟੈਨਸ਼ਨ ਪੈ ਗਈ ਵੀ ਹੁਣ ਇਹਨੇ ਜਦੋਂ ਵੀ ਹੋਇਆ ਇੱਦਾਂ ਹੀ ਹੋਣਾ। ਅਤੇ ਪਰ ਫਿਰ ਮਹਾਰਾਜ ਦੀ ਕਿਰਪਾ ਦੀ ਤਰ੍ਹਾਂ ਇੰਨਾ ਚਿਰ ਉਹਨਾਂ ਦੀਆਂ ਮੁਲਾਕਾਤਾਂ ਕਰਨੀਆਂ ਸੀ ਅਤੇ ਬੜਾ ਬਹੁਤ ਆਨੰਦਮਈ ਮੁਲਾਕਾਤਾਂ ਹੁੰਦੀਆਂ ਸਨ ਅਤੇ ਚਾਅ ਹੀ ਬਹੁਤ ਹੁੰਦਾ ਸੀ। ਬਿਲਕੁਲ ਸਹੀ। ਅੱਜ ਤੱਕ ਵੀ ਉਹ ਬਰਸੀਆਂ ਅੱਜ ਤੱਕ ਵੀ ਅਸੀਂ ਵਿਆਹ ਦੇ ਮਾਹੌਲ 'ਚ ਮਨਾਉਂਦੇ ਹਾਂ, ਸਾਨੂੰ ਵਿਆਹ ਹੀ ਲੱਗਦਾ ਸਾਲ ਦੇ। ਸਹੀ ਚੜ੍ਹਦੀ ਕਲਾ ਚੜ੍ਹਦੀ ਕਲਾ। ਜਦੋਂ ਜਦੋਂ ਉਹਨੂੰ ਫਾਂਸੀ ਲੱਗਣੀ ਸੀ ਨਾ ਉਹਨਾਂ ਨੇ ਪਹਿਲਾਂ ਲੱਡੂ ਕਢਾਏ ਸੀ। ਹਾਂਜੀ ਹਾਂਜੀ ਹਾਂਜੀ। ਉਹ ਲੱਡੂ ਕਢਾ ਕੇ ਅਤੇ ਉਹਨਾਂ ਨੇ ਵੰਡੇ ਸੀ ਵੀ ਜਦੋਂ ਜੱਜ ਨੇ ਫਾਂਸੀ ਸੁਣਾਈ ਆ। ਉਸ ਦਿਨ ਤੋਂ ਅੱਜ ਤੱਕ ਹਰ ਬਰਸੀ 'ਤੇ ਇਹ ਲੱਡੂ ਵੰਡੀਦੇ ਆ, ਤਕਰੀਬਨ ਜੋ 30-35 ਸਾਲ ਜਿੰਨੇ ਵੀ ਹੋ ਗਏ ਆ। ਅੱਛਾ। ਨਹੀਂ ਆਖਣਾ ਸਗੋਂ ਵੀ ਨਹੀਂ ਯਾਰ ਕਹਿੰਦੇ ਬਦਾਨਾ ਬਣਾਉਣਾ, ਮੇਰੇ ਕੋਲ ਨਹੀਂ ਖਰਚਾ ਹੈਗਾ। ਮੈਂ ਕਹਿੰਦਾ ਜੋ ਮਾਤਾ ਮਰਜ਼ੀ ਕਰ, ਬਦਾਨਾ ਚੱਲਣਾ ਹੀ ਚੱਲਣਾ, ਬਦਾਨਾ ਹੀ ਬਣਾਉਣਾ ਹੀ ਬਣਾਉਣਾ। ਉਹ ਬਦਾਨਾ ਅੱਜ ਤੱਕ ਵੀ ਚੱਲਿਆ। ਸੰਗਤ ਜੀ ਇਸੇ ਜੀ ਸਾਡੇ ਨਾਲ ਭਾਈ ਹਰਜਿੰਦਰ ਸਿੰਘ ਜਿਨ੍ਹਾਂ ਦੇ ਜੀਜਾ ਜੀ ਅਤੇ ਵੱਡੇ ਭਾਈ ਅਤੇ ਉਹਨਾਂ ਦੇ ਭੈਣ ਜੀ, ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਕਿ ਤੁਸੀਂ ਸਾਨੂੰ ਅੱਜ ਟਾਈਮ ਦਿੱਤਾ ਅਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਰਹਿ ਗਈਆਂ। ਦਰਅਸਲ ਅੱਜ ਤੁਹਾਨੂੰ ਤੰਗ ਨਹੀਂ ਕਰਨਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਆਇਆ ਹੈ ਨਾ, ਅਤੇ ਨਾ ਤਾਂ ਆਪਾਂ ਬਾਹਰ ਖੜ੍ਹ ਕੇ ਵੀਡੀਓ ਬਣਾ ਸਕਦੇ ਹਾਂ ਅਤੇ ਨਾ ਹੀ ਅੰਦਰ ਪੱਖੇ ਥੱਲੇ ਵੀ ਔਖਾ ਹੋ ਰਿਹਾ ਹੈ ਨਾ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੋਈ ਐਡੀ ਦੂਰੋਂ ਚੱਲ ਕੇ ਆਏ ਸਾਡੇ ਕੋਲ ਸਾਡੇ ਗ੍ਰਹਿ ਵਿੱਚ ਚੱਲ ਪਏ ਆ, ਬਹੁਤ ਰਵਾਜ ਗਿਆ ਤੁਹਾਨੂੰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਇਹ ਸੀਗੇ ਜੀ ਸਾਡੇ ਨਾਲ ਭਾਈ ਸਾਹਿਬ ਜਿਨ੍ਹਾਂ ਨੇ ਦੱਸਿਆ ਸੀ ਕਿ ਟੀਮ ਬ੍ਰਦਰਸ ਵੱਲੋਂ ਜਿਹੜਾ ਇੱਥੇ ਕਾਰਜ ਚੱਲ ਰਿਹਾ ਸੀਗਾ। ਅਤੇ ਬਾਬਾ ਜੀ ਕੀ ਕਾਰਜ ਹੋ ਚੁੱਕਾ ਜੀ ਹੁਣ ਤੱਕ? ਇੱਕ ਤਾਂ ਸਾਹਮਣੇ ਬਿਲਕੁਲ ਸਾਹਮਣੇ ਉਹ ਦੇਖੋ ਗੇਟ ਹੈ ਜੀ, ਹਾਂਜੀ ਤੁਸੀਂ ਐਂਟਰੀ ਕੀਤੀ ਉਹ ਗੇਟ ਹੈ ਸਾਹਮਣੇ, ਹਾਂਜੀ ਉਹਦੇ 'ਤੇ ਪੇਂਟ ਦੀ ਸੇਵਾ ਹੋਈ ਸੀ ਟੀਮ ਦੀਪ ਸਿੰਘ ਬ੍ਰਦਰਸ ਵੱਲੋਂ। ਅੱਛਾ ਜੀ। ਅਤੇ ਇਹ ਸੇਵਾ ਆਪਾਂ ਮੁਕੰਮਲ ਕੀਤੀ ਹੈ ਮਾਰਚ 4 ਨੂੰ। ਅੱਛਾ ਜੀ, 4 ਮਾਰਚ। ਉਸ ਤੋਂ ਬਾਅਦ ਜਿਹੜਾ ਸਾਹਮਣੇ ਡਿਜੀਟਲ ਬੋਰਡ ਲੱਗਿਆ ਹੋਇਆ, ਹਾਂਜੀ ਗ੍ਰਹਿ ਨਿਵਾਸ, ਹਾਂਜੀ ਹਾਂਜੀ ਦਿੰਦਾ ਇਹ ਸੇਵਾ, ਆਹ ਪਾਰਕ ਬਣਾਈ ਹੈ, ਇੱਥੇ ਸਾਰਾ ਨਾ ਖੇਤ ਹੁੰਦਾ ਸੀਗਾ। ਅੱਛਾ ਜੀ, ਸਬਜ਼ੀਆਂ ਆਹ ਟੈਲਾਂ ਵੀ ਲਵਾਈਆਂ ਜਿਹੜੀਆਂ। ਠੀਕ ਹੈ ਜੀ, ਠੀਕ ਹੈ। ਅਤੇ ਇਹ ਸੇਵਾ ਇੱਥੇ ਉਹ ਸਾਹਮਣੇ ਕੰਧ, ਜਿਹੜੀ ਕੰਧ ਨੂੰ ਤੁਸੀਂ ਪਲਸਤਰ ਦੇਖ ਰਹੇ ਹੋ, ਹਾਂਜੀ ਹਾਂਜੀ ਹਾਂਜੀ, ਬਹੁਤ ਬੁਰੀ ਹਾਲਤ ਸੀ, ਪਲਸਤਰ ਹੋਇਆ ਸਾਰੀ ਕੰਧ ਨੂੰ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਅਤੇ ਸਾਹਮਣੇ ਪਲਸਤਰ ਆ, ਬਾਹਰ ਪਲਸਤਰ ਆ, ਅਤੇ ਇਹ ਸਾਰਾ ਕੁਛ ਇਹ ਸੇਵਾ ਹੋਈ, ਅੰਦਰ ਪੇਂਟ ਦੀ ਸੇਵਾ ਹੋਈ ਹੈ ਪੂਰੇ ਘਰ ਨੂੰ। ਠੀਕ ਹੈ ਜੀ, ਠੀਕ ਹੈ। ਅਤੇ ਜਿਹੜਾ ਮੈਂ ਕੀਤੀ ਸੀ ਅੱਜ ਵੀ ਤਾਲੁਕ ਮੇਰਾ ਕਿਵੇਂ ਜੁੜਿਆ, 1986-87 ਦੀ ਗੱਲ ਹੈ ਵੀਰ, ਜਦੋਂ ਅਹਿਮਦਾਬਾਦ ਤੋਂ ਫਰਾਰ ਹੋਏ ਨੇ ਜਿੰਦਰ ਸਿੰਘ ਜਿੰਦਾ, 5ਵੇਂ ਦਿਨ ਮੈਂ ਪਹੁੰਚ ਜਾਂਦਾ ਉੱਥੇ ਅਹਿਮਦਾਬਾਦ। ਅੱਛਾ ਜੀ। ਕਿਸੇ ਦੇ ਘਰ ਰੁਕਦਾ। ਠੀਕ ਹੈ ਜੀ। ਤਾਂ ਮੇਰੇ ਨਾਲ ਇੱਕ ਦੋਸਤ ਸੀ ਮੇਰਾ ਬਿੱਟੂ, ਉਹਦੇ ਰਿਲੇਟਿਵ ਸੀਗੇ ਅਹਿਮਦਾਬਾਦ। ਉਹਨੇ ਪਹਿਲਾਂ ਤਾਂ ਮੇਰਾ ਡਾਊਟ ਕੀਤਾ ਵੀ ਖਾੜਕੂ ਸਿੰਘ ਹੋਊਗਾ ਕੋਈ, ਮੈਂ ਉਹ ਕਹਿੰਦਾ ਨਹੀਂ, ਅਸੀਂ ਕੰਮ ਦੀ ਭਾਲ 'ਚ ਗਏ ਸੀ ਉੱਥੇ। ਅੱਛਾ ਜੀ। ਅਸੀਂ ਉਦੋਂ ਤੁਹਾਨੂੰ ਪਤਾ ਵੀ ਏਜ ਜਿਹੜੀ ਸੀ ਯੰਗ ਸੀ, ਪੈਂਟ ਦੀ ਕਰੀਜ਼ ਕਰੂਜ਼ ਜੀ ਪੂਰੀ ਐਨ ਹੁੰਦੀ ਸੀ, ਅਤੇ ਬੂਟ ਪੋਲਿਸ਼ ਜਦੋਂ ਕਰਾਉਣ ਗਏ, ਜਿਹੜਾ ਮੋਚੀ ਸੀ ਉਮਰੇ ਵੱਲ ਦੇਖੀ ਜਾਵੇ। ਅੱਛਾ ਜੀ। ਮੈਂ ਪੁੱਛਿਆ ਮੈਂ ਕਿਆ ਬਾਤ ਹੈ, ਮੇਰੇ ਚਿਹਰੇ ਕੀ ਤਰ੍ਹਾਂ ਬਹੁਤ ਦਿਖ ਰਹੇ ਆ, ਉਹਨੇ ਇਸ਼ਾਰਾ ਕੀਤਾ। ਮੈਂ ਪਿੱਛੇ ਦੇਖਿਆ ਤਾਂ ਉੱਥੇ ਲਿਖਿਆ ਸੀ ਰਿਵਾਰਡਸ ਵਾਂਟਡ, ਰਿਵਾਰਡਸ 50,000 ਹਰਜਿੰਦਰ ਸਿੰਘ ਜਿੰਦਾ। ਅੱਛਾ ਜੀ। ਮੇਰੀ ਸ਼ਕਲ ਅਤੇ ਵੀਰ ਦੀ ਸ਼ਕਲ ਉਸ ਵਕਤ ਮਿਲਦੀ ਸੀ ਕਿਉਂਕਿ ਮੈਂ ਕਲੀਨ ਸ਼ੇਵ ਸੀ ਉਦੋਂ। ਠੀਕ ਹੈ ਜੀ, ਠੀਕ ਹੈ। ਉਹਨੂੰ ਡਾਊਟ ਪੈ ਗਿਆ, ਕਹਿੰਦਾ ਆਪ ਇਸ ਕੋ ਜਾਣਦੇ ਹੋ? ਮੈਂ ਨਹੀਂ ਜਾਣਦਾ। ਮੈਂ ਨਾਲ ਦਿਨ ਕਿਹਾ ਮੈਂ ਮਰਵਾਊ ਆਪਾਂ ਨੂੰ, ਚੱਲ ਖਿਸ ਕਿੱਥੋਂ। 1986-87 ਦੀ ਗੱਲ ਹੋਈ, 86 ਦੀ। ਉਸ ਤੋਂ ਬਾਅਦ ਮੈਂ ਵਾਪਸ ਆਉਣਾ ਅਹਿਮਦਾਬਾਦ ਤੋਂ, ਤਾਂ ਲੁਧਿਆਣੇ ਪੁਲਿਸ ਹੈ, ਪੁਲਿਸ ਜਦੋਂ ਮੈਂ ਉਤਰਦਾ। ਅੱਛਾ ਜੀ। ਮੈਂ ਟਰੱਕ ਰਾਹੀਂ ਆਇਆ ਸੀ, ਮੈਂ ਯਾਰ ਅੱਜ ਕੀ ਹੋ ਗਿਆ ਲੁਧਿਆਣੇ 'ਚ? ਕਹਿੰਦੇ ਅੱਜ ਸਭ ਤੋਂ ਵੱਡਾ ਡਾਕਾ ਪਿਆ ਏਸ਼ੀਆ ਦਾ, 5,70,00,000 ਦਾ। ਅੱਛਾ ਜੀ। ਮੈਂ ਕਿਹਨੇ ਮਾਰਿਆ? ਕਹਿੰਦੇ ਹਰਜਿੰਦਰ ਸਿੰਘ ਜਿੰਦਾ ਨੇ। ਅੱਛਾ ਜੀ। ਮੇਰਾ ਮੱਥਾ ਠਾਣ ਕਰਦਾ, ਜਿਵੇਂ ਕੋਈ ਪਿਛਲਾ ਪੁਰਖਲਾ ਕੋਈ ਸੰਬੰਧ ਹੁੰਦਾ ਨਾ, ਮੈਂ ਯਾਰ ਉੱਥੇ ਵੀ ਜਿੰਦਾ, ਇੱਥੇ ਵੀ ਜਿੰਦਾ, ਚੱਕਰ ਕੀ ਹੈ? ਗੱਲ ਵਿਸਰ ਗਈ ਜੀ। 87 ਦੀ ਬਾਤ ਵਿਸਰੀ ਹੋਈ ਤਾਂ ਮੈਂ 2021 ਦੇ ਵਿੱਚ ਜਦੋਂ ਆਇਆ ਸਾਹਮਣੇ ਗੇਟ 'ਤੇ, ਮੈਂ ਸ਼ਹੀਦ ਪਰਿਵਾਰਾਂ ਦੀ ਇੰਟਰਵਿਊ ਕਰਦਾ ਜ਼ਿਆਦਾ। ਅੱਛਾ ਜੀ। ਖਾੜਕੂ ਸਿੰਘਾਂ ਦੀ, ਠੀਕ ਹੈ ਜੀ, ਝੋਟੀ ਦੇ ਖਾੜਕੂ ਸਿੰਘਾਂ ਦੇ ਪਰਿਵਾਰਾਂ 'ਚ ਮੈਂ ਜਾਂਦਾ। ਸਹੀ ਆ। ਅਤੇ ਮੈਂ ਜਦੋਂ ਇੱਥੇ ਆਇਆ ਅਤੇ ਸਾਹਮਣੇ ਆ ਕੇ ਨਾ ਮੇਰਾ ਰੋਣਾ ਨਿਕਲ ਗਿਆ, ਉਦੋਂ ਗੇਟ ਦੀ ਹਾਲਤ ਜਿਹੜੀ ਸੀ ਖਸਤਾ ਸੀ। ਅਤੇ ਮੈਂ ਟੀਮ ਦੀਪ ਸਿੱਧੂ ਬ੍ਰਦਰਸ ਦੇ ਨਾਲ ਅਟੈਚ ਸੀ। ਅੱਛਾ ਜੀ। ਮੈਂ ਚਾਚਾ ਵਕੀਲ ਸਿੰਘ ਜੀ ਉਹਨਾਂ ਨੂੰ ਫੋਨ ਕੀਤਾ, ਮੈਂ ਚਾਚਾ ਜੀ ਵੀ ਬਾਈ ਜੀ ਵੀ ਬਹੁਤ ਇੱਕ ਕੰਮ ਜ਼ਬਰਦਸਤ ਆ, ਆਪਾਂ ਸੇਵਾ ਕਰਨੀ ਹੈ, ਕਹਿੰਦੇ ਕੀ ਦੱਸੋ ਹੁਣੇ ਦੱਸੋ, ਮੈਂ ਜਿੰਦੇ ਵੀਰ ਜੀ ਜਿਹੜਾ ਗੇਟ ਆ ਵੀ ਕਹਿੰਦੇ ਕੱਲ੍ਹ ਤੋਂ ਸ਼ੁਰੂ ਕਰਾ ਦਿਓ। ਉਹਨਾਂ ਨੇ ਪੈਸੇ ਭੇਜ ਦਿੱਤੇ ਜੀ, ਦੁਕਾਨ ਵਾਲੇ ਨੂੰ ਚਲੀ ਗਈ ਗੱਲ, ਪੇਂਟ ਦੀ ਸੇਵਾ ਕਰਵਾਈ ਅਤੇ ਉਨੇ ਦਿਨ ਮੈਂ ਘਰੇ ਰਿਹਾ। ਜਦ ਮੈਂ ਘਰੇ ਰਿਹਾ, ਹੁਣ ਤੁਸੀਂ ਇਹ ਦੇਖ ਰਹੇ ਹੋ ਵੀ ਘਰ ਬਿਲਕੁਲ ਨਵਾਂ ਬਣਿਆ ਹੋਇਆ, ਹਾਂਜੀ, ਸਾਹਮਣੇ ਕੰਧ ਟੁੱਟੀ ਹੋਈ ਸੀ ਜਿੱਥੇ ਵੀਰ ਉਹਨਾਂ ਦੀ ਫੋਟੋ ਲੱਗੀ ਹੋਈ, ਰਾਤ ਨੂੰ ਬਹਿੰਦਾ ਹੁੰਦਾ ਸੀ ਅਤੇ ਮੇਰੀ ਅੱਖਾਂ 'ਚੋਂ ਨਾ ਰੋਣਾ ਆ ਜਾਂਦਾ, ਹੈ ਨਾ, ਮੈਂ ਕਿਹਾ ਯਾਰ ਆਹ ਵੀ ਸੇਵਾ ਚਾਹੀਦੀ ਹੈ। ਅਤੇ ਮੈਂ ਉਹਨਾਂ ਨੂੰ ਅਰਜ਼ ਕੀਤੀ, ਉਹ ਕਹਿੰਦੇ ਆਪਾਂ ਬਾਅਦ 'ਚ ਕਰਾਵਾਂਗੇ ਇਹ, ਵੀ ਆਪ ਗੇਟ ਦੀ ਸੇਵਾ ਕਰਾਓ ਪਹਿਲਾਂ। ਕਰਵਾਤੀ ਫਿਰ ਵੀਰ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਚਲੋ ਪੇਂਟ ਦੀ ਸੇਵਾ ਕਰਾ ਲਓ, ਕਹਿੰਦੇ ਹੋਰ ਕੀ ਹੈ? ਮੈਂ ਕਿਹਾ ਵੀਰ ਸਾਰੇ ਘਰ 'ਚ ਮਿੱਟੀਓ ਮਿੱਟੀ ਹੈ, ਕਹਿੰਦੇ ਇੰਟਰਲੋਕ ਲਵਾਉਣੀ ਆ, ਪਾਰਕ ਬਣਾਉਣਾ, ਹੁਣ ਸਾਰਾ ਪਾਰਕ ਪੂਰਕ ਅੱਜ ਮੈਂ 15 ਦਿਨਾਂ ਬਾਅਦ ਆਇਆ ਇਸ ਘਰ ਦੇ, ਹਾਂਜੀ, ਕਿਉਂਕਿ ਮੈਂ ਬਿਮਾਰ ਸੀਗਾ, ਸਾਰਾ ਘਾਹ ਘੂ ਕਟਾਊਂਗਾ, ਇੱਥੇ ਰਹੂੰਗਾ। ਸਹੀ ਹੈ ਜੀ, ਸਹੀ ਆ। ਉਸ ਤੋਂ ਬਾਅਦ ਫਿਰ ਅਗਲੀ ਜਿਹੜੀ ਸੇਵਾ ਆਪਾਂ 1 ਸਤੰਬਰ ਤੋਂ ਸ਼ੁਰੂ ਕਰਨੀ ਆ। ਠੀਕ ਹੈ ਜੀ। ਉਹ ਕਰਨੀ ਅੰਦਰ ਕੱਪਬੋਰਡ ਨੇ, ਆਹ ਜਿਹੜਾ ਕੰਧ ਤੁਸੀਂ ਦੇਖ ਰਹੇ ਹੋ ਸੁੱਕ ਜੂਗਾ, ਮੀਂਹ ਹਟ ਜਾਣਗੇ, ਹਾਂਜੀ, ਇਹਨੂੰ ਨਾ ਫਿਰ ਆਪਾਂ ਉਹ ਜਿਹੜਾ ਹੈਗਾ ਪ੍ਰਾਈਮਰ ਮਰਵਾਉਣਾ, ਸਹੀ ਹੈ, ਗੇਟ ਦੇ ਉੱਪਰ ਵੀ ਪ੍ਰਾਈਮਰ ਕਰਵਾਉਣਾ, ਇੰਨੀ ਕੁ ਸੇਵਾ। ਠੀਕ ਹੈ ਜੀ, ਤਾਂ ਮੇਰਾ ਤਾਲੁਕ ਜਿਹੜਾ ਜੁੜਦਾ ਕੋਈ ਪਿਛਲਾ ਸੰਬੰਧ ਹੈ, ਅਤੇ ਜਿਵੇਂ ਵੀਰ ਹੋਣੀ ਆਪਣੇ ਆਪ ਸੇਵਾ ਲੈਂਦੇ, ਵੀਰ ਜਿੰਦਾ ਹਰਜਿੰਦਰ ਸਿੰਘ ਜਿੰਦਾ ਜੀ, ਵੀਰ ਸੁਖਦੇਵ ਸਿੰਘ ਸੁੱਖਾ ਜੀ, ਮੈਂ ਤਾਂ ਇੱਥੇ ਗੱਲਾਂ ਕਰਦਾ ਰਹਿੰਦਾ ਇਹਨਾਂ ਨਾਲ, ਗੱਲਾਂ ਹੁੰਦਾ ਇੱਥੇ ਘਰ ਦੇ ਵਿੱਚ, ਸਾਹਮਣੇ ਫੋਟੋ ਲੱਗੀ ਹੈ, ਅਤੇ ਮੈਨੂੰ ਤਾਂ ਅੰਦਰੋਂ ਜਿੱਦਾਂ ਨਾ ਕੋਈ ਵੇਵਸ ਨਹੀਂ ਹੁੰਦੀਆਂ ਤਰੰਗਾਂ, ਸਹੀ ਹੈ ਜੀ, ਸਹੀ ਹੈ, ਉਹ ਬਖਸ਼ਿਸ਼ ਭਰਪੂਰ ਸਪਿਰਚੁਅਲ ਵੇਵਸ ਉਹ ਮੈਨੂੰ ਮਿਲਦੀਆਂ ਰਹਿੰਦੀਆਂ। ਠੀਕ ਹੈ ਜੀ, ਠੀਕ ਹੈ। ਅਤੇ ਬਾਬਾ ਜੀ ਮੈਂ ਪੁੱਛਣਾ ਸੀ, ਗੇਟ ਵੀ ਨਵਾਂ ਲਾਇਆ ਫਿਰ ਬਾਅਦ ਵਿੱਚ, ਜਿਹੜਾ ਹੁਣ ਉਹ ਗੇਟ ਲੱਗਾ ਜਾਂ ਆਪਾਂ ਜਿਹੜਾ ਪੁਰਾਣਾ ਗੇਟ ਖੋਲ੍ਹ ਕੇ ਰੱਖਿਆ ਹੋਇਆ, ਜਿਹੜਾ ਪੁਰਾਣਾ ਗੇਟ ਇੱਕ ਆਪਾਂ ਖੋਲ੍ਹ ਕੇ ਰੱਖਿਆ ਹੋਇਆ, ਹਾਂਜੀ, ਨਾਂ ਨਹੀਂ ਦੱਸੂੰਗਾ ਤੁਹਾਨੂੰ। ਅੱਛਾ ਜੀ। ਲੇਕਿਨ ਇੱਕ ਬਹੁਤ ਚੋਟੀ ਦੇ ਸਿੰਘ ਦੇ ਘਰੇ ਜਾ ਰਿਹਾ,
ਠੀਕ ਆ ਜੀ ਤੇ ਜਿਹੜਾ ਇਹ ਗੇਟ ਲੱਗਿਆ ਹੋਇਆ ਫਿਰ ਇਹ ਵੀਰ ਸਾਨੂੰ ਕਹਿਣ ਲੱਗੇ ਭੁਪਿੰਦਰ ਸਿੰਘ ਪਿੰਦਾ ਜੀ ਵੀ ਆਪਾਂ ਨੂੰ ਗੇਟ ਵੀ ਨਵਾਂ ਚਾਹੀਦਾ ਵੀ ਗੇਟ ਦੀ ਸੇਵਾ ਮੈਂ ਕਰਾ ਦੂੰਗਾ ਫਿਰ ਗੇਟ ਦੀ ਸੇਵਾ ਇਹਨਾਂ ਨੇ ਕਰਵਾਈ ਹੈ ਜੀ ਠੀਕ ਹੈ ਜੀ ਠੀਕ ਹੈ ਗੇਟ ਇਹਨਾਂ ਵੱਲੋਂ ਆ ਜੀ ਸਾਰਾ ਉਹ ਜਿਹੜਾ ਸਹੀ ਆ ਬਾਕੀ ਆ ਸਾਰੀ ਸੇਵਾ ਹਾਂ ਬਿਲਕੁਲ ਕੱਚਾ ਸੀ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਅੱਛਾ ਜੀ ਪਲਾਸਟਰ ਨਹੀਂ ਸੀਗਾ ਇਹ ਹੋਰੇ ਤਰ੍ਹਾਂ ਦੀ ਦਸ਼ਾ ਸੀਗੀ ਕੰਧਾਂ ਦੀ ਜਿੱਥੇ ਆਪਾਂ ਖੜੇ ਸੀਗੇ ਹਾਂਜੀ ਇੱਥੇ ਵੀ ਮਿੱਟੀ ਬਹੁਤ ਤੇ ਇਹ ਉਸ ਟਾਈਮ ਦੀ ਘਰ ਦੇ ਵਿੱਚ ਕੀ ਮਤਲਬ ਗੈਰਾਜ ਬਣਿਆ ਹੋਇਆ ਜਾਂ ਫਿਰ ਕੀ ਸੀਗਾ ਜੀ ਇੱਥੇ ਇਹ ਗੈਰਾਜ ਬਣਾਇਆ ਹੈ ਜਿਹੜਾ ਉਸ ਵਕਤ ਦਾ ਨਲਕਾ ਲੱਗਿਆ ਹੋਇਆ ਹਾਂਜੀ ਉਹ ਮੈਂ ਦੇਖਿਆ ਸੀ ਨਲਕਾ ਹਾਂਜੀ ਉਹ ਅਸੀਂ ਰੱਖੀਏ ਮਾਤਾ ਜੀ ਦੀ ਨਿਸ਼ਾਨੀ ਹੈ ਸਹੀ ਹੈ ਜੀ ਸਹੀ ਹੈ ਤੇ ਹੁਣ ਆਓ ਤੁਹਾਨੂੰ ਰਸੋਈ ਦੇ ਵਿੱਚ ਮੈਂ ਦਿਖਾਉਣਾ ਜਿਹੜੀਆਂ ਨਿਸ਼ਾਨੀਆਂ ਮਾਤਾ ਜੀ ਦੀਆਂ ਹੈਗੀਆਂ ਇੱਕ ਤਾਂ ਆ ਚੁੱਲ੍ਹਾ ਜੀ ਹਾਂਜੀ ਢੱਕ ਕੇ ਰੱਖਿਆ ਹੋਇਆ ਹੈ ਇਹਨੂੰ ਐਜ ਇਟ ਇਜ਼ ਉਸੇ ਤੇ ਰੱਖ ਰੱਖਿਆ ਸੀ ਨਹੀਂ ਤੇ ਬਿਲਕੁਲ ਆਹ ਮਾਤਾ ਜੀ ਇਹਨਾਂ ਦੇ ਸਮੇਂ ਦਾ ਚੁੱਲ੍ਹਾ ਇੱਥੇ ਰੋਟੀ ਬਣਾ ਲੈਂਦੇ ਸੀਗੇ ਬਹਿ ਕੇ ਅੱਛਾ ਜੀ ਮਾਤਾ ਗੁਰਨਾਮ ਕੌਰ ਜੀ ਹੈ ਠੀਕ ਹੈ ਠੀਕ ਹੈ ਮਾਤਾ ਜੀ ਦਾ ਨਾਮ ਤੇ ਆਹ ਰਸੋਈ ਹੈ ਹਾਂਜੀ ਰਸੋਈ ਦੇ ਵਿੱਚ ਇਹਨਾਂ ਨੇ ਸਾਰਾ ਕੁਝ ਬਣਾਉਣਾ ਰੋਟੀ ਉਸ ਉਹਨਾਂ ਦੀਆਂ ਨਿਸ਼ਾਨੀ ਜਿਵੇਂ ਉਹ ਤੰਦੂਰ ਪਿਆ ਹਾਂਜੀ ਉਹ ਆਪਣਾ ਸੁਨਹਿਰਾ ਪਿਆ ਇਹ ਨਿਸ਼ਾਨੀਆਂ ਨੇ ਇੱਕ ਜਿਹੜੀ ਹੋਰ ਵੱਡੀ ਨਿਸ਼ਾਨੀ ਹੈ ਮਾਤਾ ਜੀ ਦੀ ਹਾਂਜੀ ਮੈਂ ਤੁਹਾਨੂੰ ਅੰਦਰ ਕਮਰੇ 'ਚ ਦਿਖਾਉਣਾ ਇੱਕ ਮਿੰਟ ਇਹ ਪਲੰਗ ਤੁਸੀਂ ਦੇਖ ਰਹੇ ਹੋ ਜਿਹੜਾ ਇਹ ਪਲੰਗ ਹਾਂਜੀ ਇਹ ਮਾਤਾ ਗੁਰਨਾਮ ਕੌਰ ਜੀ ਦਾਜ 'ਚ ਲੈ ਕੇ ਆਏ ਸੀ ਅੱਛਾ ਜੀ ਠੀਕ ਹੈ ਮਾਤਾ ਜੀ ਦੇ ਵਿਆਹ ਦਾ ਪਲੰਗ ਹੈ ਠੀਕ ਹੈ ਜੀ ਅਤੇ ਇੱਕ ਸ਼ਹੀਦ ਹਰਜਿੰਦਰ ਸਿੰਘ ਜਿੰਦਾ ਜੀ ਦੇ ਪੂਨੇ ਜੇਲ੍ਹ ਤੋਂ ਅਸ਼ੋਕਾ ਦਾ ਬੂਟਾ ਭੇਜੇ ਸੀ ਦੋ ਬੂਟੇ ਭੇਜੇ ਸੀ ਅੱਛਾ ਜੀ ਇੱਕ ਤਾਂ ਬੂਟਾ ਸੁੱਕ ਗਿਆ ਇੱਕ ਬੂਟਾ ਆਹ ਲੈ ਗਿਆ ਅਸ਼ੋਕਾ ਦਾ ਅੱਛਾ ਜੀ ਇਹ ਵੀਰ ਨਿਰਪੈਲ ਸਿੰਘ ਉਹਨਾਂ ਦਾ ਘਰ ਆ ਠੀਕ ਹੈ ਜੀ ਉਹਨਾਂ ਦੇ ਹਿੱਸੇ ਆਇਆ ਆਹ ਬੂਟਾ ਪੂਨੇ ਜੇਲ੍ਹ 'ਚ ਆਇਆ ਹੋਇਆ ਠੀਕ ਆ ਜੀ ਠੀਕ ਹੈ ਚੜ੍ਹਦੀ ਕਲਾ ਜੀ ਅਤੇ ਇੱਕ ਵੀਰ ਦੀ ਚਾਦਰ ਹੈ ਅੱਛਾ ਜੀ ਉਹਦੇ ਮੈਂ ਤੁਹਾਨੂੰ ਦਰਸ਼ਨ ਕਰਵਾਉਣਾ ਆ ਗਿਆ ਇਸ ਚਾਦਰ ਦੇ ਉੱਪਰ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਜੀ ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ ਜੀ ਆਰਾਮ ਕਰਦੇ ਹੁੰਦੇ ਸੀ ਡਬਲ ਬੈੱਡ ਦੀ ਚਾਦਰ ਹੈ ਇਹ ਠੀਕ ਹੈ ਜੀ ਅਤੇ ਇਹ ਸਾਂਭ ਕੇ ਰੱਖੀ ਹੋਈ ਹੈ ਠੀਕ ਹੈ ਜੀ ਠੀਕ ਹੈ ਇਹ ਜਦੋਂ ਉਹਨਾਂ ਨੂੰ ਫਾਂਸੀ ਹੋਈ ਹੈ ਵੀਰ ਉਹਨਾਂ ਨੂੰ ਇੱਕ ਦਿਨ ਪਹਿਲਾਂ 8 ਅਕਤੂਬਰ ਨੂੰ ਸਾਰੀਆਂ ਜਿਹੜੀਆਂ ਵਸਤੂਆਂ ਸੀ ਉਹਨਾਂ ਨੇ ਮਤਲਬ ਕਹਿਤਾ ਸੀ ਵੀ ਤੁਸੀਂ ਲੈ ਜਾਓ ਜਿਹੜੀਆਂ ਜੇਲ੍ਹ ਦੇ ਵਿੱਚ ਸੀਗੀਆਂ ਜੇਲ੍ਹ ਦੇ ਵਿੱਚ ਸੀਗੀਆਂ ਕੁਝ ਬਾਅਦ ਦੇ ਵਿੱਚ ਮਿਲੀਆਂ ਠੀਕ ਹੈ ਜੀ ਉਹਨਾਂ ਦੇ ਸੰਸਕਾਰ ਤੋਂ ਬਾਅਦ 'ਚ ਠੀਕ ਹੈ ਕੁਝ ਪਹਿਲਾਂ ਜਿਹੜੀਆਂ ਮਿਲੀਆਂ ਸੀ ਠੀਕ ਹੈ ਉਹਨਾਂ ਵਿੱਚ ਇਹ ਚਾਦਰ ਤੇ ਬਾਬਾ ਜੀ ਇੱਕ ਚੀਜ਼ ਹੋਰ ਜਿੱਦਾਂ ਹੁਣ ਇਹ ਜਿਹੜਾ ਘਰ ਆ ਹੁਣ ਮੈਂ ਦੇਖਦਾ ਦੇਖੋ ਇੱਥੋਂ ਤੱਕ ਜਦੋਂ ਪੇਂਟ ਹੋਇਆ ਪਰ ਇਹਦਾ ਪਰਲੇ ਘਰ ਦਾ ਵੀ ਡਿਜ਼ਾਈਨ ਇੱਕੋ ਹੀ ਆ ਇਹ ਪਹਿਲਾਂ ਜਿੱਦਾਂ ਇਹਨਾਂ ਦੇ ਤਾਇਆ ਜੀ ਦਾ ਘਰ ਇਧਰਲੀ ਸਾਈਡ ਨਹੀਂ ਇਕੱਠਾ ਹੀ ਘਰ ਆ ਮਤਲਬ ਜਿਹੜਾ ਵੀਰ ਜਿੰਦੇ ਹੋਣੀ ਤਿੰਨ ਭਰਾ ਠੀਕ ਆ ਜੀ ਇੱਕ ਭਰਾ ਭਾਈ ਭੁਪਿੰਦਰ ਸਿੰਘ ਹਾਂਜੀ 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 ਇਹ ਨਿਰਪੈਲ ਸਿੰਘ ਜੀ ਆ ਉਹਨਾਂ ਦੇ ਹਿੱਸੇ ਆਇਆ ਠੀਕ ਹੈ ਠੀਕ ਹੈ ਇਸ ਕਰਕੇ ਓਕੇ ਠੀਕ ਹੈ ਠੀਕ ਹੈ ਕਦੇ ਇਸ ਘਰ ਦੇ ਵਿੱਚ ਭਾਈ ਹਰਜਿੰਦਰ ਸਿੰਘ ਜਿੰਦੇ ਦਾ ਬਚਪਨ ਬੀਤਿਆ ਹੋਊਗਾ ਜਾਂ ਇਸ ਪਿੰਡ ਦੇ ਵਿੱਚ ਜਾਂ ਇਸ ਨਗਰ ਦੇ ਵਿੱਚ ਕਦੇ ਕਿਸੇ ਨੇ ਸੋਚਿਆ ਨਹੀਂ ਹੋਣਾ ਵੀ ਸਾਡੇ ਪਿੰਡ ਦਾ ਇੱਕ ਨੌਜਵਾਨ ਸਿੱਖ ਕੌਮ ਲਈ ਇੰਨੀ ਵੱਡੀ ਕੁਰਬਾਨੀ ਦਊਗਾ ਅਤੇ ਬਹੁਤ ਵੱਡੀ ਗੱਲ ਹੁੰਦੀ ਆ ਵਿੱਚ ਉੱਧਰੋਂ ਫਾਂਸੀ ਦੀ ਸਜ਼ਾ ਸੁਣਾਈ ਹੋਵੇ ਤਾਂ ਉੱਧਰੋਂ ਲੱਡੂ ਵੰਡੇ ਜਾਣ ਹੈ ਨਾ ਜੱਜ ਨੂੰ ਲੱਡੂ ਖਵਾਏ ਜਾਣ ਅਤੇ ਜਿੱਦਾਂ ਹੁਣ ਉਹਨਾਂ ਦੇ ਵੀਰ ਜੀ ਨੇ ਵੀ ਦੱਸਿਆ ਵੀ ਜਦੋਂ ਬਰਸੀ ਆਉਂਦੀ ਆ ਤਾਂ ਅਸੀਂ ਹਰੇਕ ਸਾਲ ਲੱਡੂ ਵੰਡਦੇ ਹਾਂ ਅਤੇ ਇਹ ਇੱਕ ਬਹੁਤ ਵੱਡੀ ਕੁਰਬਾਨੀ ਆ ਹੈ ਨਾ ਅਤੇ ਇਹ ਜਿਹੜੀ ਬਾਈ ਦੀਪ ਸਿੱਧੂ ਟੀਮ ਬ੍ਰਦਰਜ਼ ਵੱਲੋਂ ਜਿਹੜੀ ਸੇਵਾ ਕਰਾਈ ਜਾ ਰਹੀ ਆ ਇਹਨਾਂ ਭਾਈ ਸਾਹਿਬ ਨੇ ਵੀ ਬਹੁਤ ਕੁਛ ਸਾਨੂੰ ਜਾਣਕਾਰੀ ਦਿੱਤੀ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਅਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ ਤਦ ਤੱਕ ਜੁੜੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ ਅਤੇ ਇਹ ਸੀਗਾ ਜੀ ਭਾਈ ਹਰਜਿੰਦਰ ਸਿੰਘ ਜਿੰਦੇ ਦਾ ਘਰ ਤੁਸੀਂ ਆਪ ਹੀ ਘਰ ਦੇਖ ਕੇ ਅੰਦਾਜ਼ਾ ਲਾ ਸਕਦੇ ਕਿ ਇੱਕ ਚੰਗੇ ਖਾਨਦਾਨ ਦੇ ਵਿੱਚੋਂ ਉੱਠ ਕੇ ਆਪਣਾ ਜਿਹੜਾ ਸੁੱਖ ਸਾਰਾ ਕੁਛ ਤਿਆਗ ਕੇ ਕੌਮ ਲਈ ਐਡੀ ਵੱਡੀ ਕੁਰਬਾਨੀ ਦਿੱਤੀ ਆ ਉਹਨਾਂ ਦੀ ਕੁਰਬਾਨੀ ਨੂੰ ਸਾਡਾ ਵੀ ਸਿਰ ਝੁਕਦਾ ਅਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ ਤਦ ਤੱਕ ਲਈ ਦਿਓ ਆਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।